तो पता लगे नहीं तो आप कट दिए दूसरे मुकाबले अपने को बड़े तकड़े ने सुर सिंह वाला मैं बेनती करेगा भी कितने टीम तैयार होती है हाथ खड़ा करो इधर बग्गा पिंड बी दी टीम जिहड़ी पुज गई है मलसिया दी टीम नूं आपां सद्दा देवांगे भी आओ ग्राउंड विच मलसिया दी टीम दौलो नगर दी टीम बी ग्राउंड विच पहुंची है दौलो नगर पुज गई है ते बुड्ढा थे पुज जावे बी ग्राउंड विच दौलो नगर ते बुड्ढा थे बी ग्राउंड विच बुड्ढे थे दी टीम नूं बेनती करदे जल्दी बी ग्राउंड विच पहुंचो जी बुड्ढा थे दी टीम नहीं तां उह वी असीं कट देणी है मेरे वीरो ਇਹ ਖਿਡਾਰੀ ਵੀਰੋ ਨੋਟ ਕਰੋ ਟਾਈਮ ਬਹੁਤ ਹੋ ਚੁੱਕਾ ਪਹਿਲੇ ਆਪਾਂ ਟੂ ਮੈਚ ਲੇਟ ਹੈ ਫਿਰ ਸ਼ਾਮ ਨੂੰ ਲੇਟ ਹੀ ਲੇਟ ਹੋਣੀਆਂ ਦੇਖੋ ਕਿੰਨੀਆਂ ਪਿਆਰੀਆਂ ਲਾਈਟਾਂ ਲਾਈਆਂ ਭਾਵਾਂ 12 ਵਜਣ ਸਾਰੇ ਮੈਚ ਕਰਾਉਣੇ ਆ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣੇ ਨੇ ਇੱਕ ਖਿਡਾਰੀ ਮੇਰੇ ਵੀਰੋ ਬਾਹਰੋਂ ਖੇਲ ਸਕਦਾ ਇਹ ਖਿਡਾਰੀ ਵੀਰੋ ਨੋਟ ਕਰ ਲਓ ਜੇ ਟੀਮਾਂ ਨਾ ਪਹੁੰਚੀਆਂ ਅਸੀਂ ਕੱਟ ਕਰ ਦੇਣੀ ਹੈ ਫਿਰ ਕੋਈ ਇਤਰਾਜ਼ ਨਾ ਕਰੇ ਹਾਂਜੀ ਬਿੱਟੂ ਜੀ ਲਾ ਸਤਨਾਮ ਜੀ ਜਿਹੜਾ ਅੱਜ ਰਵੀ ਸਿਧਵਾਨ ਨੂੰ ਬੁਲਟ ਮੋਟਰਸਾਈਕਲ ਦਿੱਤਾ ਜਾਣਾ ਉਹ ਵੀ ਸਾਡੇ ਕੋਲ ਪੁੱਜ ਗਿਆ ਜੀਤੇ ਵੀਰ ਹੁਣੀ ਲੈ ਕੇ ਪੁੱਜ ਗਿਆ ਨੇ ਹੈਪੀ ਸਪੇਨ ਵੀ ਪੁੱਜ ਗਿਆ ਔਰ ਅੱਜ ਰਵੀ ਸਿਧਵਾਨ ਦਾ ਬੁਲਟ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ ਹਾਂਜੀ ਜੱਗਾ ਯੂਐਸਏ ਗੀਤਕਾਰ ਤੇ ਨਾਲ ਮੇਰੇ ਵੀਰੋ ਉਹਨਾਂ ਦੇ ਸਾਥੀ ਜੀਤਾ ਸਕੋਰਪੀਓ ਛੱਗੀ ਮੇਰੇ ਵੀਰ ਯੂਐਸਏ ਇਹਨਾਂ ਵੱਲੋਂ ਬੁਲਟ ਮੋਟਰਸਾਈਕਲ ਰਵੀ ਨੂੰ ਦਿੱਤਾ ਜਾਵੇਗਾ ਦਰਸ਼ਕ ਵੀਰੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਬੁਲਟ ਮੋਟਰਸਾਈਕਲ ਆ ਚੁੱਕਾ ਹੈ और जग्गा गीतकार यूएसए छगी मेरे वीर हरनेक सिंह दे परिवार वालों साढ़े ताया जी चलण सिंह जी उन्होंने परिवार वालों दिता जाएगा बुलट मोटरसाइकिल रवि का मेरे वीरों एक्सीडेंट हो गया सी संगत दुआवां नाल मेरे वीर फिर ये कबड्डी खेलन लगा वाहेगुरु चढ़दी कला हर दिन फतेह बख्शे संत बाबा भाई पंजाब सिंह की बड़ी अपार कृपा है और सारे खिलाड़ियों से ਬਾਜੀ ਸੁਰ ਸਿੰਘ ਵਾਲੇ ਦੀ ਟੀਮ ਇੱਥੇ ਕਿਤੇ ਦਿਖਾਈ ਨਹੀਂ ਦੇ ਰਹੀ ਸੁਰ ਸਿੰਘ ਵਾਲਾ ਦੀ ਟੀਮ ਕਿਤੇ ਦਿਖਾਈ ਨਹੀਂ ਦੇ ਰਹੀ ਮਜਬੂਰ ਨਾਲ ਅਸੀਂ ਸਕਰੈਚ ਕਰਨ ਜਾ ਰਹੇ ਹਾਂ ਮਲਸੀਆਂ ਦੀ ਟੀਮ ਵੀ ਨਹੀਂ ਪੁੱਜੀ ਸੰਧੂ ਜੱਠਾ ਤੇ ਲੱਲੀਆਂ ਵੇਟ 70 ਕਿਲੋ ਦਾ ਮੁਕਾਬਲਾ ਬਿੱਟੂ ਜੀ ਨਾਲ ਇਹ ਵੀ ਕਰਾ ਦਿਓ ਲੱਲੀਆਂ ਤੇ ਸੰਧੂ ਜੱਠਾ ਦੋਨੇ ਟੀਮਾਂ ਜਲਦੀ ਮੈਦਾਨ ਵਿੱਚ ਪਹੁੰਚੋ ਬਹੁਤ ਬਹੁਤ ਧੰਨਵਾਦ ਮੇਰੇ ਵੀਰੋ ਜੋ ਕਿ ਜੱਗਾ ਗੀਤਕਾਰ ਤੇ ਛੱਗੀ ਯੂਐਸਏ ਔਰ ਇਹਨਾਂ ਦੇ ਪਰਿਵਾਰ ਵੱਲੋਂ रवि नु बुलट मोटरसाइकिल दिता जाएगा बेस्ट रेडर ते बेस्ट जाफी नु सिधवां दोना दी कमेटी वालों टूरनामेंट दी कमेटी वालों दो मोटरसाइकिल दिते जाने ने 1 लाख रुपया पहला इनाम सैकड इनाम 75,000 रुपए का होगा मेरे वीरो पिछली बार भी जदों मुकाबले हुए ते अपने दुआबे का टूरनामेंट का यह सिधवां दोना का कप मशहूर रहा इस साल भी अहम यादा छेगा मेरे वीरो सारिया संगतों बधाइया भी दिने हैं और रवि का बुलट मोटरसाइकिल मैदान में पहुंच चुका है आप धन्यवाद आखांगे जीता स्कॉर्पियो का जग्गी गीतकार यूएसए नाल मेरे वीरो चन्नड़ सिंह का परिवार हरनेक सिंह के परिवार वालों ये दिता जाएगा आप धन्यवाद आखांगे हाँ जी बिट्टू जी मैच शुरू करा दियो हैलो हैप्पी पंडित जी मैच शुरू करा दियो सब तो पहला श्री वाहेगुरु जी का खालसा श्री वाहेगुरु जी की फतेह संत बाबा भाई पंजाब सिंह स्पोर्ट्स क्लब सिधवां दोना ये यादगारी कबड्डी का कप जिहड़ा दर्शक वीर अज आखिरी दिन दे विच प्रवेश कर चुके हैं पहला प्राइज अज इस धरती ते 1 लाख रुपए दिता जाना ते वैस ट्रेडर ते जाफी नूं सामने प्लाटीने दे दो मोटरसाइकिल खड़े है वैस ट्रेडर ते जाफी दे लई दिते जाने है मेरी बेनती वियोला ते पूनिया दोनों टीमां जल्दी नाल पहुंच जाना उस तो बाद विच मैरीपुर ते हुंदल ढड्डा वोडा थे ते दोलो नंगल मलसिया दी टीम अजे तक नहीं पुजी मलसिया वग्गा पिंड बी ते मलसिया वोडा थे ते दोलो नंगल ए बी ग्राउंड विच दोनों टीमां पहुंचो मेरे वीरो दोनों टीमां जल्दी मैदान विच पहुंचो नहीं तो दोनों टीमां कट के असीं अगला मुकाबला करा देना हाँ जी वड्डे वीर जी सतनाम जी नोट कर लियो तासपुर की टीम जी इस मैच के जेतु करार लिख लियो सुर सिंह वाले की टीम जी नहीं पुजी बिजोला ते पूनिया बग्गा पिंड वीर ते मलसिया उधर चेयरमैन सरदार सुखविंदर सिंह जी नेकी सरदार दलवीर सिंह जी सिद्धू प्रधान संदीप सिंह जी बाबा जो के इस पिंड के वधिया प्लेयर आ खजानची जी हरप्रीत लंबड़
हरदीप साडा भी रवि गगन काली होनी साबी सतविंदर कमल चरणजीत सारे वीरां दा बहुत बहुत धन्यवाद है। हाँ जी आपां सतनाम सिंह जी धालीवाल दा विशेष तौर ते धन्यवाद आखांगे और उहदा मान सम्मान भी किया जाएगा जिन्हां ने रवि दे बुलट मोटरसाइकिल मेरे वीरो अपने पिंड तक पुजदा कीता। सतनाम सिंह जी हुण दा धन्यवाद। लो मैच शुरू करा दिओ जी। डी नंबर दी ग्राउंड वाली साइड ते जिहड़ी टीम खेड रही है दर्शक वीरो टीम पिंड मलसियां दी दूजे बन्ने टीम जिहड़ी बग्गा पिंड बी दी जिद्दां कि दुल्ला कबड्डी दा स्टार वाहगुरु की मेहर हुई कुछ दिन पहला दुल्ले ने खेड अपनी दोबारा स्टार्ट की है भावे वह मंगी की गल पूरी दुनिया जानती है बग्गा पिंड नाम कबड्डी के स्टारा का पिंड है। इस तो बाद बिजोला ते पूनिया मैरीपुर ते हुंदल टड्डा इन्हां टीमों नूं वेंदी है ये टीमां भी जल्दी नाल ग्राउंड दे विच पहुंचण। उधर साडे वी रवि सिद्धू दा अज बुलट मोटरसाइकिल दे नाल मान सम्मान किया जाना है। पंजाब दे विच बुलट का भी बहुत ज्यादा क्रेज है भावे वह फोर ट्रैक्टर की गल भावे ओपन जीप की पहली कबड्डी नौजवान धावी इस वेले बग्गे पिंड वाला पाउण दे लई ग्राउंड दे विच वधिया होया कि गुंदमा शरीर चढ़ी लोहड़े की जवानी धावी फरतीला उत्तों कौन उहदा सानी रेड पाई ते पैणा लोकां दे विच शोर चाहीदा गल्लां बातां नाल खेडी जांदी नहीं कबड्डी लोको इहदे लई डौलियां पट्टां दे विच जोर चाहीदा। उधर साडा वीर अमरीक सिंह लड्डू साडे तो सदा दे लई विछड़ गया भावे वह मलियां वाले साबी की गल भावे मांगेवाल दे ताऊ दी भावे ठूर दे अमन दी भावे धूरकोट दे मोहने दी नेका कबड्डी दे स्टार साडे तो सदा दे लई विछड़ चुके आ। इधर नौजवान धावी इस वेले मलसियां वाला कबड्डी पाउण लई ग्राउंड दे विच वधिया होया सामने चार जाफी बग्गे पिंड दे किहड़ा नौजवान मंगी दी तरह सामने फड़िया होया गुट लीते होए पल पॉइंट धावी दे जां जाफी दे किहदे हिस्से विच जुड़ना वज्जी हुई जोरदार कैंची ला तकड़ा जफा इस वेले बग्गे पिंड वाला पॉइंट अपनी टीम दे हिस्से विच जोड़दा होया बिजोला ते पूनिया इन्हां टीमां नूं बेनती है भी जल्दी नाल ग्राउंड दे विच पहुंच जाणगियां बिजोला ते पूनिया। उधरों अमरीक सिंह जी हेर यूएसए दे विच वसदे आ इस टूर्नामेंट दे सरप्रस्त आ जस्सी यूएसए जी चेयरमैन बलवीर सिंह जी भीरा कनेडा प्रधान आपदे समय कबड्डी दे स्टार रहे आ जस्सा इसे पिंड दा स्टार जिहनूं तूफान दा खिताब दिता गया है कि बदनी दा कीपा जिहनूं कहिंदे यारो चीता जस्से सिद्धमा नूं आखदे तूफान खेड कबड्डी तकड़ी खेडे पिंड समसपुर दा सुल्तान फरंदीपुर दे गोपी दी चढ़त वखरी घटना किसे तो कालमा दा पलवान। हाँ जी छोटे वीर आ टीमां जरा बोलदे अनाउंसमेंट करदे हरजिंदर सिंह जी लाली मेरे वीरो सुरगवासी सुरगवासी अमरीक सिंह जी लड्डू जिन्हां दी निघी याद विच मेरे वीरो खेड मेला चलदा है सो आपां शरदा दे फुल भी भेट करांगे उहनां जोधियां नूं उहनां हीरियां नूं। इहदे पासे सोनू रूपे वाली आ एक अंक दा वादा करदा है अपनी टीम दे खाते विच अगलियां टीमां अनाउंसमेंट करदी मेरा वीर। बिजोला ते पूनिया दोनों दे विचों जिहड़ी टीम पुज गई ते हथ खड़ा कर देवे बिजोला ते पूनिया मैरीपुर ते हुंदल टड्डा इन्हां टीमां नूं भी बेनती है टीमां भी जल्दी नाल पहुंच जाणगियां। इधर जस्सा नौजवान इस वेले एक होर पॉइंट जिहड़ा वग्गे पिंड दी टीम दे हिस्से विच जोड़दा होया मैरीपुर ते हुंदल टड्डा साडी टीमां नूं बेनती है जिहड़ी टीम लेट होई ਉਹ ਟੀਮ ਕੱਢ ਦਿੱਤੀ ਜਾਣੀ ਹੈ ਪ੍ਰਬੰਧਕ ਵੀਰਾਂ ਦਾ ਫੈਸਲਾ। ਅੱਜ ਦੁਨੀਆ ਦੇ ਅਨੇਕਾਂ ਕਬੱਡੀ ਦੇ ਸਟਾਰ ਭਾਵੇਂ ਉਹ ਜਲਾਲਪੁਰ ਦੇ ਪਾਲੇ ਦੀ ਗੱਲ ਆ ਭਾਵੇਂ ਥੀਂਗਲੀ ਦੇ ਅਮਨ ਦੀ ਗੱਲ ਆ ਭਾਵੇਂ ਕਾਲੇ ਸੰਗਿਆਂ ਦੇ ਤਾਜੇ ਵਰਗੇ ਘੁੱਦੇ ਵਰਗੇ ਕਬੱਡੀ ਦੇ ਅਨੇਕਾਂ ਸਟਾਰ ਦਰਸ਼ਕ ਵੀਰ ਅੱਜ ਇਸ ਧਰਤੀ ਤੇ ਪੁੱਜਣੇ ਆ। ਇੱਧਰ ਨੌਜਵਾਨ ਧਾਵੀ ਬੱਗੇ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੈਰੀਪੁਰ ਤੇ ਹੁੰਦਲ ਟੱਡਾ ਦੋਨੋਂ ਟੀਮਾਂ ਦੇ ਵਿੱਚੋਂ ਕੋਈ ਟੀਮ ਅਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਪੁੱਜੀ ਬਾਅਦ ਵਿੱਚ ਟੀਮਾਂ ਵਾਲਿਆਂ ਨੇ ਇਤਰਾਜ਼ ਕਰਨਾ ਕਿ ਸਾਡੀ ਟੀਮ ਕਿਉਂ ਕੱਟਤੀ ਹੁਣ ਅਸੀਂ ਵਾਰ ਵਾਰ ਸੱਦੇ ਦੇ ਰਹੇ ਹਾਂ। ਉਧਰ ਸ਼ਾਮਾ ਜੀ ਚਿੱਟੀ ਵਾਲੇ ਆਪਣੇ ਸਮੇਂ ਦੇ ਕਬੱਡੀ ਦੇ ਮਹਾਨ ਖਿਡਾਰੀ ਇਸ ਵੇਲੇ ਫੈਸਲਾ ਕਰਦੇ ਕਿ ਪੁਆਇੰਟ ਨੌਜਵਾਨ ਜਾਫੀ ਦੇ ਹਿੱਸੇ ਵਿੱਚ ਜੁੜਦਾ ਹੋਇਆ ਉਧਰ ਅਮਨਦੀਪ ਸਿੰਘ ਜੀ ਸੋਲ ਪਰਮਜੀਤ ਸਿੰਘ ਜੀ ਕੈਨੇਡਾ ਸਰਦਾਰ ਸੁਖਵਿੰਦਰ ਸਿੰਘ ਜੀ ਵਿੱਟੂ ਪਰਮਜੀਤ ਸਿੰਘ ਜੀ ਯੂਐਸਏ ਯੱਗਾ ਯੂਐਸਏ ਯੋਗਾ ਕੈਨੇਡਾ ਬਿੰਦਾ ਕੈਨੇਡਾ ਸਾਰੇ ਐਨਆਰਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਉਧਰ ਪਾਲੀ ਮਨਜਿੰਦਰ ਸਿੰਘ ਜੀ ਸਿੱਧਮਾ ਉੱਗੇ ਸਮਾਜ ਸੇਵੀ ਆ ਕਬੱਡੀ ਨੂੰ ਪ੍ਰਮੋਟ ਕਰਦੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਧਰ ਜੱਸਾ ਨੌਜਵਾਨ
अगली कबड्डी पौली ग्राउंड बधिया होया नौजवान का 65 किलो के करीब भार होगा पर नौजवान पब्बा का फिट उधर जाफी ने पट्टी खुच खेड मैदान छड़ाया वाह नौजवान पॉइंट इस वेले बगे पिंड का जस्सा कबड्डी ते नौजवान जाफी मलसिया का फड़िया होया लक वीते हुए पल इधर पॉइंट इस वेले वगे पिंड की बी टीम के हिस्से के जुड़ता होया मेरी बेनती है मैरीपुर ते हुंदल ढड्डा दोनों टीमों के टीम जल्दी ग्राउंड पहुंचा मैरीपुर ते हुंदल ढड्डा बुढ़ा थे ते दोलो नंगल ये सारिया टीम सुन लेना उधर वॉलीबॉल के भी बड़े तकड़े मैच खेडे जा रहे हैं जिदा सतनाम जी ने दसिया किस पिंड वधिया प्लेयर आ जिहड़े वॉलीबॉल दे उन्हां दा भी आ सन्मान किया जाना है इधर बग्गे पिंड दा नौजवान धावी अगली कबड्डी पाउण दे लई वधिया होया उधर रबर के दर्शक भीर जिहड़े इस गोल जे दायरे दे नाल जुड़े आ सारे दर्शक भीरां दा बहुत बहुत धन्नवाद है क्योंकि कबड्डी अज करोड़ां दी हो चुकी है तां होई है क्योंकि दर्शक हर एक कबड्डी कप ते पुजदे आ कबड्डी ते पैसा इनवैसट किया जाता क्योंकि कबड्डी ते बड़े कट जुड़ते हैं इधर नौजवान धावी इस वेले मलसिया वाला कबड्डी पाउण दे लई वधिया उधर बग्गे पिंड वाले जाफी ने पट्टी खुच ला तकड़ा जफा इस वेले पॉइंट अपनी टीम के हिस्से में जोड़ता होया हुंदल ढड्डा ते मैरीपुर टीमां नूं बेनती है टीमां जल्दी नाल पहुंचण हां जी संधू जट्ठा ते लल्लियां वेट 70 किलो संधू जट्ठा ते लल्लियां मेरे वीरो सेमीफाइनल मुकाबला होएगा दोनों टीमां नूं बेनती करांगे भी जल्दी मैदान विच पहुंचो संधू जट्ठा वर्सी लल्लियां वेट 70 किलो संधू जट्ठा ते लल्लियां दीआं टीमां नूं बेनती है कबड्डी 75 किलो दा सेमीफाइनल मैच है टीमां भी जल्दी नाल ग्राउंड दे विच पहुंचण उधर साडा वीर बिट्टू बिहारीपुर जी गोपी थींगली राजन कल्याण जी इस पिंड दे महान बुलारे सतनाम सारे वीरां दा धन्नवाद है उधर कबड्डी दे कमेंट्री दे खेत्र विच बहुत वड्डा नाम मक्खन अली जी वह भी इस कबड्डी कप से विशेष तौर पर पुजे उन्हों का धन्नवाद है इधर जाफी ने फड़िया गुट बजी कैची वीते हुए पल राणा बरवालीपुर जी इस पॉइंट का फैसला कर दे के पॉइंट नौजवान जाफी के हिस्से में जुड़ता होया लल्लियां की टीम कबड्डी 75 किलो भार की जल्दी ग्राउंड पहुंच जाए मैरीपुर ते हुंदल ढड्डा दोनों टीमों बेनती है टीम जल्दी ग्राउंड पहुंचण उधर संत बाबा पंजाब सिंह जी स्टेडियम के अज लगिया हुई रौनक वैटरेटर से जाफी नू मोटरसाइकिल दिते जाने हैं वो किहड़े भागां वाले दो कबड्डी के स्टार होणगे जां दर्शक वीरे टूरनामेंट पिछले वरे खेडिया गया ते टूरनामेंट ते सुरखपुरी दुले ते उसे पिंड दे यादे ने मोटरसाइकिल जीते सन पर अज किहड़े कबड्डी दे दोस्त वॉलीबॉल का अगला मुकाबला रोड़िया वर्सेस लखपुर सेमीफाइनल मैच अद्धे घंटे तक मैरीपुर ते हुंदल ढड्डा इन्हां टीमां नूं बेनती आ ये टीमां जल्दी नाल ग्राउंड दे विच पहुंचणगियां मैरीपुर ते हुंदल ढड्डा इधर नौजवान जाफी ने धरिया होया धौण ते हथ के हथ धौण ते रख के गुट नूं फड़ना पैंदा है वांग करंट विच लत्तां ते वड़ना पैंदा है दा पेच खोल के सारे कमानो निकलिया तीर वड़ना पैंदा है रेड पैंदी नहीं बिना दिल दे सन्मान सौखे नहीं मिलते खेल कबड्डी दे लई लोको फकीर बनना पैंदा है आ जो मुकाबला चलदा सी मलसियां दी टीम इस मुकाबले विच जीतू रही है बहुत बहुत धन्नवाद जी हाँ जी अगलिया टीम छोटे वीर बोल दियो ग्राउंड खाली हो गया ग्राउंड खाली नहीं रखनी आपां मैरीपुर ते हुंदल ढड्डा दोनों टीमां नूं बेनती है टीमां जल्दी नाल ग्राउंड दे विच पहुंचणगियां बुढ़ा थे ते दोलो नंगल उस तो बाद बिल्ली भुल्लर ते सादोवाल महेड़ू ते पंडोरी मटुआ कहाला ते रमीदी जलालपुर ते चिट्टी बलेरा ते चमियारा तलवंडी माधो ते नमाजीपुर साड़ी बेनती मैरीपुर ते हुंदल ढड्डा जेकर टीमां एक मिनट के दौरान ना पुजियां तां टीमां कढ़ दित्तियां जाणियां ने मैरीपुर ते हुंदल ढड्डे दीआं टीमां नूं साड़ी बेनती है दोनों टीमां जल्दी नाल ग्राउंड दे विच पहुंचण कबड्डी 75 किलो दे सेमीफाइनल मैच दीआं टीमां उह भी जल्दी नाल ग्राउंड दे विच पहुंचणगियां मैरीपुर ते हुंदल ढड्डा बुढ़ा थे ते दोलो नंगल
उस तो बाद बिल्ली भुलर ते सादोवाल। हां जी संधू जट्ठा वर्सी लल्लियां इन्हां टीमां नूं भी बेनती करदे वेट 70 किलो ਇਹ ਵੀ ਟੀਮਾਂ ਤਿਆਰ ਹੋ ਕੇ ਮੈਦਾਨ ਵਿੱਚ ਪਹੁੰਚਣ ਦੋਨਾਂ ਟੀਮਾਂ ਨੂੰ ਬੇਨਤੀ ਕਰਦੇ ਵੀ ਜਲਦੀ ਮੈਦਾਨ ਵਿੱਚ ਪਹੁੰਚੋ ਉਧਰਲੇ ਪਾਸੇ ਸਾਡੇ ਬਹੁਤ ਹੀ ਸਤਿਕਾਰਯੋਗ ਹਰਵਿੰਦਰ ਸਿੰਘ ਜੀ ਨਸੀਰਪੁਰ ਤੋਂ ਪੁੱਗੇ ਪ੍ਰਮੋਟਰ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਖਿਡਾਰੀਆਂ ਕਮੈਂਟਰਾਂ ਦਾ ਕੋਚਾਂ ਦਾ ਮਾਣ ਕਰਦੇ ਨੇ ਆਪਾਂ ਧੰਨਵਾਦ ਆਖਾਂਗੇ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਸਰਵਿੰਦਰ ਸਿੰਘ ਜੀ ਨੇਕੀ ਜਿੱਥੇ ਪਰਮਜੀਤ ਸਿੰਘ ਜੀ ਕੈਨੇਡਾ ਪਰਮਜੀਤ ਸਿੰਘ ਜੀ USA ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਸੋ ਆਪਾਂ ਜੀ ਆਇਆਂ ਆਖਾਂਗੇ ਸਾਰੀਆਂ ਸੰਗਤਾਂ ਨੂੰ ਹਾਂਜੀ ਮੈਚ ਸ਼ੁਰੂ ਕਰਾ ਦਿਓ ਜੀ ਬੁੱਢਾ ਥੇ ਤੇ ਦੋਲੋ ਨੰਗਲ ਪਿੰਡ ਦੀਆਂ ਟੀਮਾਂ ਇਹਨਾਂ ਨੂੰ ਬੇਨਤੀ ਆ ਇਹ ਟੀਮਾਂ ਵੀ ਜਲਦੀ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਣਗੀਆਂ ਬਿੱਲੀ ਭੁੱਲਰ ਤੇ ਸਾਦੋਵਾਲ ਇਹ ਟੀਮਾਂ ਵੀ ਨੋਟ ਕਰ ਲੈਣਾ ਕਬੱਡੀ 75 ਕਿਲੋ ਦਾ ਪਹਿਲਾ ਸੈਮੀਫਾਈਨਲ ਮੈਚ 70 ਕਿਲੋ ਸੰਧੂ ਚੱਠਾ ਤੇ ਲੱਲੀਆਂ ਇਹਨਾਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਆ ਇਹ ਟੀਮਾਂ ਵੀ ਜਲਦੀ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਣਗੀਆਂ ਉਧਰ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਜਿੰਨੇ ਵੀ NRI ਵੀਰ ਕਬੱਡੀ 365.com ਦੇ ਨਾਲ ਇਸ ਸਿੱਧਵਾਂ ਦੇ ਕਬੱਡੀ ਕੱਪ ਨੂੰ ਵੇਖ ਰਹੇ ਆ ਸਾਰੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ www.kabaddi365.com ਪੂਰੀ ਦੁਨੀਆ ਦੇ ਵਿੱਚ ਅੱਜ ਇਸ ਕਬੱਡੀ ਕੱਪ ਨੂੰ ਲਾਈਵ ਦਿਖਾ ਰਹੀ ਹੈ ਪੰਜਾਬ ਦੀ ਪਹਿਲੇ ਨੰਬਰ ਦੀ ਵੈਬਸਾਈਟ ਪ੍ਰਦੀਪ ਟਹਿਣਾ ਜੀ ਹੈਪੀ ਸਿੱਧੂ ਨੀ ਸੇਲਵਰਾ ਵਾਲੇ ਸਾਡੇ ਵੀਰ ਉਹ ਵੀ ਇਸ ਕਬੱਡੀ ਕੱਪ ਤੇ ਪੁੱਜੇ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਬੁੱਢਾ ਥੇ ਤੇ ਦੋਲੋ ਨੰਗਲ ਦੀਆਂ ਟੀਮਾਂ ਜਲਦੀ ਨਾਲ ਪਹੁੰਚ ਜਾਣ ਦਾਰੇਵਾਲ ਤੇ ਕਾਲਾ ਸਿੰਘੀਆਂ ਵੀ ਟੀਮ ਜਲਦੀ ਮੈਦਾਨ ਵਿੱਚ ਪਹੁੰਚੇ ਅਗਲਾ ਜਿਹੜਾ ਮੁਕਾਬਲਾ ਇਹਨਾਂ ਦਾ ਹੋਏਗਾ ਦਾਰੇਵਾਲ ਤੇ ਮੇਰੇ ਵੀਰੋ ਕਾਲਾ ਸਿੰਘੀਆਂ ਬੀ ਟੀਮ ਜਲਦੀ ਮੈਦਾਨ ਵਿੱਚ ਪਹੁੰਚੇ ਅਗਲਾ ਜਿਹੜਾ ਮੁਕਾਬਲਾ ਇਸ ਟੀਮ ਦਾ ਹੋਏਗਾ ਲਓ ਮੈਚ ਜਿਹੜਾ ਸ਼ੁਰੂ ਹੋ ਚੁੱਕਾ ਹਾਂਜੀ ਇਧਰ ਨੌਜਵਾਨ ਧਾਵੀ ਸਿੰਧਾ ਹੁੰਦਲ ਢੱਡੇ ਦੀ ਟੀਮ ਦੀ ਤਰਫੋਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਉਧਰ ਜਾਫੀ ਨੇ ਪੱਟੀ ਖੁੱਚ ਕੇ ਕਈ ਵਾਰ ਤਾਂ ਖੁੱਚਾ ਕੱਢ ਕੇ ਫੜਨੇ ਪੈਂਦੇ ਗਿੱਟੇ ਬਿਨਾਂ ਮਿਹਨਤ ਕੋਈ ਰਾਹ ਨਹੀਂ ਲੋਕੋ ਸਿਆਣਿਆਂ ਕੱਢ ਲਏ ਨੇ ਸਿੱਟੇ ਪਰ ਜਿੰਨਾ ਸੋਨਾ ਲੱਭਣਾ ਉਹ ਪੱਟ ਦਿੰਦੇ ਆ ਤਲ ਲੋਕੋ ਇੱਕ ਨੇ ਤਾਂ ਢਹਿਣਾ ਏ ਜਦ ਘੁਲਦੇ ਆ ਦੋ ਮੱਲ ਇੱਕ ਨੇ ਤਾਂ ਢਹਿਣਾ ਏ ਜਦ ਘੁਲਦੇ ਆ ਦੋ ਮੱਲ ਲੱਲੀਆਂ ਦੀ ਟੀਮ ਗਰਾਊਂਡ ਦੇ ਵਿੱਚ ਪੁੱਜ ਚੁੱਕੀ ਆ ਸੰਧੂ ਚੱਠੇ ਦੀ ਟੀਮ ਨੂੰ ਬੇਨਤੀ ਆ ਉਹ ਟੀਮ ਵੀ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜ ਜਾਵੇ ਸੰਧੂ ਚੱਠਾ ਤੇ ਲੱਲੀਆਂ ਕਬੱਡੀ ਓ ਇਧਰਲੇ ਪਾਸੇ ਮੇਰੇ ਵੀਰੋ ਸੰਗਤਾਂ ਥੋੜੀਆਂ ਆਈਆਂ ਸਾਡੇ ਵੇਟਰਾਂ ਨੂੰ ਤੰਗ ਕਰਦੀਆਂ ਨੇ ਚਾਹ ਮੇਰੇ ਵੀਰੋ ਵਾਰੋ ਵਾਰੀ ਪੀਓ ਤੁਸੀਂ ਤੰਗ ਨਾ ਕਰੋ ਕਹਿੰਦੇ ਵੀ ਜਿਹੜੀ ਚਾਹ ਉਹਦਾ ਡੋਲ ਵੀ ਦਿੱਤੀ ਹੈ ਸੰਗਤਾਂ ਨੇ ਕਾਲੀ ਕਰਕੇ ਸੋ ਹੱਥ ਬੰਨ ਕੇ ਬੇਨਤੀ ਹੈ ਸੰਗਤਾਂ ਦਾ ਇੱਕ ਹੀ ਕਦਮ ਸਾਡੇ ਸਿਰ ਮੱਥੇ ਹੈ ਪ੍ਰੇਮ ਤੇ ਸਤਿਕਾਰ ਦੇ ਨਾਲ ਮੇਰੀ ਚਾਹ ਪੀਓ ਬੜੀ ਮਿਹਰਬਾਨੀ ਹੋਵੇਗੀ ਹਾਂਜੀ ਬੁੱਢਾ ਥੇ ਤੇ ਦੋਲੋ ਨੰਗਲ ਪਿੰਡ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜ ਜਾਣਗੀਆਂ ਸੰਧੂ ਚੱਠੇ ਦੀ ਟੀਮ ਪੁੱਜ ਚੁੱਕੀ ਹੈ ਲੱਲੀਆਂ ਦੀ ਟੀਮ ਅਜੇ ਤਾਂ ਗਰਾਊਂਡ ਦੇ ਵਿੱਚ ਨਹੀਂ ਪੁੱਜੀ ਲੱਲੀਆਂ ਦੀ ਟੀਮ ਕਬੱਡੀ 70 ਕਿਲੋ ਭਾਰ ਦੀ ਟੀਮ ਇਧਰ ਨੌਜਵਾਨ ਜਾਫੀ ਨੇ ਭਰਿਆ ਹੋਇਆ ਕਲਾਵਾ ਬੀਤਦੇ ਹੋਏ ਪਲ ਪੁਆਇੰਟ ਨੌਜਵਾਨ ਜਾਫੀ ਦੇ ਜਾਂ ਫਿਰ ਧਾਵੀ ਦੇ ਕਿਹਦੇ ਹਿੱਸੇ ਵਿੱਚ ਜੁੜਨਾ ਸਮੇਂ ਦੇ ਮੰਗਲ ਹੋਣੇ ਆ ਲੱਲੀਆਂ ਦੀ ਟੀਮ ਪੁੱਜ ਗਈ ਸੰਧੂ ਚੱਠਾ ਪੁੱਜ ਜਾਵੇ ਇਧਰ ਨੌਜਵਾਨ ਜਾਫੀ ਇਸ ਵੇਲੇ ਮੈਰੀਪੁਰ ਦਾ ਲਾ ਤਕੜਾ ਜੱਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੁੜਦਾ ਆ ਉਧਰ ਆਪਾਂ ਦਰਸ਼ਕਾਂ ਦੀ ਜਾਣਕਾਰੀ ਲਈ ਦੱਸੀਏ ਅੱਜ ਇਸ ਧਰਤੀ ਤੇ ਕਬੱਡੀ ਦੇ ਅਨੇਕਾਂ ਸਟਾਰਾਂ ਨੇ ਪੁੱਜਣਾ ਫਿਰ ਤੇ ਮੇਰੇ ਵੀਰ ਪੂਨੀਆਂ ਦੀ ਟੀਮ ਮੈਦਾਨ ਵਿੱਚ ਪਹੁੰਚੀ ਹੋਈ ਹੈ ਵਿਜੋਲੇ ਦੀ ਟੀਮ ਜਲਦੀ ਮੈਦਾਨ ਵਿੱਚ ਪਹੁੰਚੇ ਕਿਉਂਕਿ ਹੁਣ ਕਿਸੇ ਵੀ ਟੀਮ ਦਾ ਇੰਤਜ਼ਾਰ ਨਹੀਂ ਹੋਣਾ ਮੇਲਾ ਬਹੁਤ ਭਰ ਚੁੱਕਾ ਹੈ ਸਾਰੀਆਂ ਸੰਗਤਾਂ ਦਾ ਆਪਾਂ ਧੰਨਵਾਦ ਆਖਾਂਗੇ ਔਰ ਜਿਹੜੀਆਂ ਵੀ ਟੀਮਾਂ ਲੋਸ ਮਿਟ ਕਰਾਂਗੇ ਜਲਦੀ ਮੈਦਾਨ ਵਿੱਚ ਪਹੁੰਚਿਆ ਕਰੋ ਹਾਂਜੀ ਪਿਰਤਾ ਜੀ ਵਿਜੋਲੇ ਦੀ ਟੀਮ ਅਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਪੁੱਜੀ ਸਾਡੀ ਬੇਨਤੀ ਹੈ ਪੂਨੀਆਂ ਦੀ ਟੀਮ ਕਾਫੀ ਸਮੇਂ ਤੋਂ ਪੁੱਜੀ ਹੋਈ ਆ ਇਧਰ ਨੌਜਵਾਨ ਧਾਵੀ ਹੁੰਦਲ ਢੱਡੇ ਦਾ ਇਸ ਵੇਲੇ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਆ ਉਧਰ ਜਾਫੀ ਦਾ ਰੱਖਿਆ ਧੌਣ ਤੇ ਹੱਥ ਲੱਗਦਾ ਆ ਖੁੱਚੀ ਇਸ ਵੇਲੇ ਲਾ ਤਕੜਾ ਜੱਫਾ ਪੁਆਇੰਟ ਨੌਜਵਾਨ ਜਾਫੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਆ ਅਗਲੀ ਕਬੱਡੀ ਪਾਉਣ ਦੇ ਲਈ ਨੌਜਵਾਨ ਧਾਵੀ ਇਸ ਵੇਲੇ ਮੈਰੀਪੁਰ ਦੀ ਟੀਮ ਦੀ ਤਰਫੋਂ ਗਰਾਊਂਡ ਦੇ ਵਿੱਚ ਵਧਿਆ ਹੋਇਆ ਜਿਹੜੀਆਂ ਟੀਮਾਂ ਦਾ ਨੈਕਸਟ ਮੈਚ ਆ ਉਹਨਾਂ ਟੀਮਾਂ ਦੇ ਪਲੇਅਰਾਂ ਨੂੰ ਬੇਨਤੀ ਆ ਪਲੀਜ਼ ਵਾਰਮ ਅਪ ਕਬੱਡੀ ਦੀ ਗਰਾਊਂਡ ਤੋਂ ਬਾਹਰਲੀ ਸਾਈਡ ਤੇ ਹੋ ਜਾਣਗੇ ਇਧਰ ਨੌਜਵਾਨ ਧਾਵੀ ਇਸ ਵੇਲੇ
ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਜਿੱਦਾਂ ਜਿ ਸਿੱਧਵਾਂ ਦੋਨਾਂ ਦੇ ਵਿੱਚ ਰੌਣਕਾਂ ਲੱਗੀਆਂ 19 ਤਰੀਕ ਲਾ ਕੇ ਕਾਲੇ ਸੰਘਿਆਂ ਦੇ ਕਬੱਡੀ ਕੱਪ ਦੀ ਹੈ ਦਰਸ਼ਕ ਵੀਰੇ ਇੱਕ ਟੂਰਨਾਮੈਂਟ ਮਾਲਵੇ ਦੇ ਵਿੱਚ ਖੇਡਿਆ ਜਾਣਾ ਵੈ ਟ੍ਰੇਡਰ ਤੇ ਜਾਫੀ ਨੂੰ 61 ਟਰੈਕਟਰ ਦਿੱਤੇ ਜਾਣੇ ਆ 4 ਲੱਖ ਦੇ ਕਰੀਬ ਉਸ ਟਰੈਕਟਰ ਦੀ ਕੀਮਤ ਹੈ ਰੂਮੀ ਪਿੰਡ ਜਗਰਾਉਂ ਦੇ ਲਾਗੇ 18 ਤਰੀਕ ਰੂਮੀ ਦਾ ਕਬੱਡੀ ਕੱਪ ਹੋਵੇਗਾ ਇੱਧਰ ਨੌਜਵਾਨ ਧਾਵੀ ਮੈਰੀਪੁਰ ਵਾਲਾ ਇਸ ਵੇਲੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਬੁੱਢਾ ਥੇ ਤੇ ਦੋਲੋ ਨੰਗਲ ਪਿੰਡ ਦੀਆਂ ਟੀਮਾਂ ਉਹ ਵੀ ਜਲਦੀ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਣਗੀਆਂ ਇੱਧਰ ਨੌਜਵਾਨ ਧਾਵੀ ਇਸ ਵੇਲੇ ਹੁੰਦਲ ਢੱਡੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਉਧਰ ਰੱਬ ਵਰਗੇ ਦਰਸ਼ਕ ਵੀਰ ਉਹ ਵੀ ਇਸ ਕਬੱਡੀ ਕੱਪ ਦੇ ਨਾਲ ਜੁੜਦੇ ਜਾ ਰਹੇ ਆ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਇੱਧਰ ਧਾਵੀ ਤੇ ਜਾਫੀ ਦੇ ਦਰਮਿਆਨ ਮੁਕਾਬਲਾ ਪੁਆਇੰਟ ਕਿਹਦੇ ਹਿੱਸੇ ਵਿੱਚ ਜੁੜਨਾ ਇਹ ਤੇ ਸਮੇਂ ਦੇ ਮੰਗਲ ਹੋਣੇ ਆ ਵਾਹ ਵਾਹ ਇੱਧਰ ਪੁਆਇੰਟ ਨੌਜਵਾਨ ਧਾਵੀ ਹੁੰਦਲ ਢੱਡੇ ਵਾਲਾ ਆਪਣੀ ਟੀਮ ਦੇ ਹਿੱਸੇ ਵਿੱਚ ਜੁੜਦਾ ਆ ਪਰਤਾ ਜੀ ਲੱਖਣ ਕਲਾਂ ਤੇ ਬਾਜਵਾ ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਆ ਬਜਵਾ ਗਲਾਂ ਤੇ ਲੱਖਣ ਕੇ ਪੱਡਾ ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਵੀ ਤੀਸਰਾ ਮੁਕਾਬਲਾ ਇਹਨਾਂ ਦਾ ਜਲਦੀ ਮੈਦਾਨ ਵਿੱਚ ਪਹੁੰਚੇ ਦੋਨਾਂ ਟੀਮਾਂ ਨੂੰ ਬੇਨਤੀ ਕਰਦੇ ਆ ਵੀ ਜਲਦੀ ਮੈਦਾਨ ਵਿੱਚ ਪਹੁੰਚੋ ਮੇਰੇ ਵੀਰੋ ਹੁਣ ਤਕੜੇ ਤੇ ਸ਼ਾਨਦਾਰ ਮੁਕਾਬਲੇ ਸ਼ੁਰੂ ਹੋ ਚੁੱਕੇ ਨੇ ਹਾਂਜੀ ਪਰਤਾ ਜੀ ਲੱਖਣ ਕਲਾ ਤੇ ਬਾਜਵਾ ਕਲਾਂ ਇਹਨਾਂ ਟੀਮਾਂ ਨੂੰ ਵੀ ਸਾਡੀ ਬੇਨਤੀ ਆ ਇਹ ਟੀਮਾਂ ਵੀ ਜਲਦੀ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਣਗੀਆਂ ਇੱਧਰ ਨੌਜਵਾਨ ਧਾਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਉੱਧਰ ਜਾਫੀ ਨੇ ਕੀਤੀ ਹੋਈ ਟਰਾਈ ਤੇ ਪੁਆਇੰਟ ਨੌਜਵਾਨ ਧਾਵੀ ਆਪਣੀ ਟੀਮ ਦੇ ਹਿੱਸੇ ਵਿੱਚ ਜੋੜਦਾ ਹੋਇਆ ਥੋੜੇ ਸਮੇਂ ਤੱਕ ਦਰਸ਼ਕ ਵੀਰੋ ਦੁਨੀਆਂ ਦੇ ਸਟਾਰਾਂ ਨੇ ਪਹੁੰਚ ਜਾਣਾ ਕੈਨੇਡਾ ਦੇ ਵਿੱਚ ਇੰਗਲੈਂਡ ਦੇ ਵਿੱਚ ਅਮਰੀਕਾ ਦੇ ਵਿੱਚ ਵੱਖੋ ਵੱਖਰੀਆਂ ਕਲੱਬਾਂ ਮੰਗ ਕਰਦੀਆਂ ਜਿਨ੍ਹਾਂ ਕਬੱਡੀ ਦੇ ਸਟਾਰਾਂ ਦੀਆਂ ਕਾਲਮਾ ਦਾ ਗੁਰਵਿੰਦਰ ਭਲਵਾਨ ਨਾਲ ਕਹਿੰਦੇ ਪਾਲਾ ਜਲਾਲਪੁਰ ਦਾ ਵੱਗੇ ਪਿੰਡ ਦਾ ਦੁੱਲਾ ਕਾਲੇ ਸੰਘਿਆਂ ਦਾ ਤਾਜਾ ਨਾਲ ਉੱਡਣੇ ਵਰਗੇ ਕਬੱਡੀ ਦੇ ਸਟਾਰ ਇਸ ਧਰਤੀ ਤੇ ਪਹੁੰਚਣਗੇ ਬੁੱਢਾ ਥੇ ਤੇ ਦੋਲੋ ਨੰਗਲ ਪਿੰਡ ਦੀਆਂ ਟੀਮਾਂ ਜਲਦੀ ਨਾਲ ਪਹੁੰਚਣ ਬਜੋਲੇ ਜੀ ਆ ਜੋ ਮੁਕਾਬਲਾ ਚੱਲਦਾ ਸੀ ਮੈਰੀਪੁਰ ਦੀ ਟੀਮ ਜਿਹੜੀ ਜੇਤੂ ਰਹੀ ਹੈ ਨੋਟ ਕਰ ਲਓ ਜੀ ਮੈਰੀਪੁਰ ਦੀ ਟੀਮ ਜੇਤੂ ਰਹੀ ਹੈ ਬਹੁਤ ਬਹੁਤ ਧੰਨਵਾਦ ਜੀ ਸਾਡੀ ਬੇਨਤੀ ਪੂਨੀਆਂ ਦੀ ਟੀਮ ਅਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਪੁੱਜੀ ਪੂਨੀਆਂ ਬਾਅਦ ਵਿੱਚ ਪਲੇਅਰਾਂ ਨੇ ਇਤਰਾਜ਼ ਕਰਨਾ ਸੀ ਹਰ ਇੱਕ ਟੀਮ ਨੂੰ 10-12 ਆਵਾਜ਼ਾਂ ਦਿੰਦੇ ਆ ਸਾਡੀ ਬੇਨਤੀ ਪੂਨੀਆਂ ਦੀ ਟੀਮ ਪੂਨੀਆਂ ਦੀ ਟੀਮ ਨੂੰ ਸਾਡੀ ਬੇਨਤੀ ਹੈ ਪੂਨੀਆਂ ਦੀ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਵੇ ਸਿੱਧਵਾਂ ਦੋਨਾਂ ਪਿੰਡ ਕਬੱਡੀ ਦੇ ਸਟਾਰ ਜੱਸੇ ਨੇ ਜਿੱਥੇ ਇਸ ਪਿੰਡ ਨੂੰ ਪੂਰੀ ਦੁਨੀਆਂ ਦੇ ਵਿੱਚ ਪ੍ਰਸਿੱਧ ਕੀਤਾ ਉੱਥੇ ਹੀ ਅੱਜ ਕੱਲ੍ਹ ਕਹਿੰਦੇ ਚੜ੍ਹਦੀ ਕਲਾ ਕਬੱਡੀ ਕਲੱਬ ਜਲੰਧਰ ਦੀ ਟੀਮ ਵੱਲੋਂ ਸਿੱਧਵਾਂ ਵਾਲੇ ਲੰਬੜ ਦਾ ਵੀ ਪੰਜਾਬ ਦੇ ਕਬੱਡੀ ਕੱਪਾਂ ਤੇ ਇੱਕ ਬਹੁਤ ਵੱਡਾ ਨਾਮ ਹੈ ਮੇਰੀ ਬੇਨਤੀ ਪੂਨੀਆਂ ਦੀ ਟੀਮ ਅਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਪੁੱਜੀ ਪੂਨੀਆਂ ਉਸ ਤੋਂ ਬਾਅਦ ਵੋਡਾ ਥੇ ਤੇ ਦੋਲੋ ਨੰਗਲ ਪਿੰਡ ਦੀਆਂ ਟੀਮਾਂ ਇਹ ਵੀ ਜਲਦੀ ਨਾਲ ਪਹੁੰਚਣ ਪੂਨੀਆਂ ਦੀ ਟੀਮ ਗਰਾਊਂਡ ਦੇ ਵਿੱਚ ਪੁੱਜ ਚੁੱਕੀ ਆ ਸਾਡੀ ਬੇਨਤੀ ਬਜੋਲੇ ਦੀ ਟੀਮ ਜਲਦੀ ਨਾਲ ਪਹੁੰਚ ਜਾਵੇ ਬਜੋਲਾ ਇੱਧਰ ਜਿਹੜਾ ਕਬੱਡੀ 70 ਕਿਲੋ ਦਾ ਸੈਮੀ ਫਾਈਨਲ ਮੈਚ ਸੰਧੂ ਚੱਠਾ ਤੇ ਲੱਲੀਆਂ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਵੇਗਾ ਤੇ ਇਸ ਮੈਚ ਦੀ ਸਾਂਝ ਮਾਈਕ ਤੇ ਸਾਡਾ ਵੀ ਰਾਜਨ ਕਲਿਆਣ ਜੀ ਸਾਡੀ ਬੇਨਤੀ ਬਜੋਲੇ ਦੀ ਟੀਮ ਨੂੰ ਪੂਨੀਆਂ ਦੀ ਟੀਮ ਪੁੱਜ ਚੁੱਕੀ ਆ ਬਜੋਲੇ ਦੀ ਟੀਮ ਨਹੀਂ ਪੁੱਜੀ ਉਧਰ ਸਾਰੇ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਸ ਯਾਦਗਾਰੀ ਕਬੱਡੀ ਟੂਰਨਾਮੈਂਟ ਦੇ ਲਈ ਮਦਦ ਦਿੱਤੀ ਹੈ ਕਿਉਂਕਿ ਮਾਇਆ ਵਾਲੀ ਦੁਨੀਆ ਬਹੁਤ ਆ ਬਿਨਾਂ ਦਿਲ ਜਿਹੜੇ ਦਾਨ ਨਹੀਂ ਕੀਤੇ ਜਾਂਦੇ ਸੰਧੂ ਚੱਠਾ ਤੇ ਲੱਲੀਆਂ ਕਬੱਡੀ 70 ਕਿਲੋ ਦਾ ਸੈਮੀ ਫਾਈਨਲ ਮੈਚ ਤੇ ਮਾਈਕ ਤੇ ਰਾਜਨ ਕਲਿਆਣ ਜੀ ਇੱਕ ਮਿੰਟ ਦਿਓ ਬਿੱਲੀ ਭੱਲਰ ਦੀ ਟੀਮ ਨੂੰ ਮੇਰੇ ਵੀਰੋ ਲਾਸਟ ਕਾਲ ਹੈ ਸਿੱਧਵਾਲ ਦੀ ਟੀਮ ਮੈਦਾਨ ਵਿੱਚ ਪਹੁੰਚੀ ਹੋਈ ਹੈ ਸਾਬੂ ਹੋਣੀ ਪ੍ਰਦੀਪ ਹੋਣੀ ਸੰਧੂ ਚੱਠੇ ਦੇ ਸਾਰੇ ਪਲੇਅਰ ਵੇਟ 70 ਕਿਲੋ ਦੇ ਪਹਿਲਾਂ ਆ ਕੇ ਵੇਟ ਕਰਾਓ ਮੇਰੇ ਵੀਰੋ ਤੁਸੀਂ ਪਹਿਲਾਂ ਵੇਟ ਕਰਾ ਕੇ ਜਾਣਾ ਸੀ ਇਹ ਹੱਥ ਮਨ ਕੇ ਬੇਨਤੀ ਹੈ ਜਲਦੀ ਆ ਜਾਓ ਮੇਰੇ ਵੀਰੋ ਟਾਈਮ ਨਾ ਖਰਾਬ ਕਰੋ ਕਿਉਂਕਿ ਦੂਸਰੀ ਟੀਮ ਨੂੰ ਵਿਅਕਸ਼ਨ ਹੈ ਤੁਹਾਡੇ ਤੇ
ਆ ਜਾਓ ਵੇਟ 70 ਕਿਲੋ ਦੇ ਜਿਹੜੇ ਖਿਡਾਰੀ ਪਹੁੰਚੇ ਹੈ ਵੇਟ ਕਰਾ ਕੇ ਫਿਰ ਜਲਦੀ ਮੈਦਾਨ ਦੇ ਵਿੱਚ ਜਾਓ ਹੈਲੋ ਸੈਦੋਵਾਲ ਦੀ ਟੀਮ ਮੈਦਾਨ ਵਿੱਚ ਪਹੁੰਚੀ ਹੈ ਆਪਾਂ ਧੰਨਵਾਦ ਆਖਾਂਗੇ ਹਾਂਜੀ ਸੋ ਬਜੋਲੇ ਦੀ ਟੀਮ ਓਪਨ ਦੀ ਟੀਮ ਨੂੰ 1 ਮਿੰਟ ਦਾ ਸਮਾਂ ਦਿੱਤਾ ਜਾ ਰਿਹਾ ਇੱਧਰ ਮੈਂ ਦੇਖਦਾ ਵੀ ਸੈਦੋਵਾਲ ਦੀ ਟੀਮ ਜਿਹੜੀ ਖੇਡ ਮੈਦਾਨ ਦੇ ਵਿੱਚ ਪੁੱਜ ਗਈ ਹੈ ਬਿੱਲੀ ਭੁੱਲਰ ਦੀ ਟੀਮ ਨੂੰ ਬੇਨਤੀ ਵੀ ਖੇਡ ਮੈਦਾਨ ਦੇ ਵਿੱਚ ਆ ਜਾਓ ਪੁੰਨੀਆਂ ਦੀ ਟੀਮ ਖੇਡ ਮੈਦਾਨ ਦੇ ਵਿੱਚ ਪੁੱਜ ਚੁੱਕੀ ਸੋ ਮੈਂ ਬੇਨਤੀ ਕਰਾਂ ਵੀ ਬਜੋਲੇ ਦੀ ਟੀਮ ਵੀ ਖੇਡ ਮੈਦਾਨ ਦੇ ਵਿੱਚ ਆ ਜਾਵੇ ਕਿਉਂਕਿ ਸਮਾਂ ਸਭ ਤੋਂ ਬਲਵਾਨ ਹੈ ਵੀ 70 ਕਿਲੋ ਭਾਰ ਵਰਗ ਦਾ ਜਿਹੜਾ ਮੁਕਾਬਲਾ ਸੰਧੂ ਚੱਠਾ ਤੇ ਲੱਲੀਆਂ ਦੋਨਾਂ ਨਗਰਾਂ ਨੇ ਮਹਾਨ ਖਿਡਾਰੀ ਪੈਦਾ ਕੀਤੇ ਮੇਰੇ ਦਰਸ਼ਕ ਵੀਰੋ ਕਦੇ ਕਦੇ ਵੀ ਅਸ਼ਰੂ ਵਰਗੇ ਮਹਾਨ ਖਿਡਾਰੀ ਸੰਧੂ ਚੱਠੇ ਨਗਰ ਦੇ ਪੈਦਾ ਹੋਏ ਤੇ ਸੰਦੀਪ ਲੱਲੀਆਂ ਵਾਲੇ ਦੀ ਪੂਰੀ ਦੁਨੀਆਂ ਤੇ ਚਰਚਾ ਹੈ ਮੈਂ ਬੇਨਤੀ ਕਰਾਂ ਭਾਜੀ ਓਪਨ ਦਾ ਮੁਕਾਬਲਾ ਸ਼ੁਰੂ ਕਰਵਾ ਦਈਏ ਵੀ ਬਜੋਲੇ ਦੀ ਟੀਮ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਵਿੱਚ ਆਵੇ ਬਿੱਲੀ ਭੁੱਲਰ ਦੀ ਟੀਮ ਨੂੰ ਬੇਨਤੀ ਵੀ ਸਮਾਂ ਖਰਾਬ ਨਾ ਕਰੀਏ ਕਿਉਂਕਿ ਵੇਲੇ ਦਾ ਕੰਮ ਤੇ ਇੱਕ ਵੇਲੇ ਦੀਆਂ ਟੱਕਰਾਂ ਹੁੰਦੀਆਂ ਖਿਡਾਰੀ ਵੀਰੋ ਸੋ ਮੈਂ ਬੇਨਤੀ ਕਰਾਂ ਵੀ ਬਜੋਲੇ ਦੀ ਟੀਮ ਖੇਡ ਮੈਦਾਨ ਦੇ ਵਿੱਚ ਆ ਜਾਵੇ ਰਾਜਨ ਜੀ ਇੱਕ ਮਿੰਟ ਨੋਟ ਕਰਿਓ ਹੈਲੋ ਲੱਖਪੁਰ ਵਰਸਿਸ ਰੋੜੀਆਂ ਹਾਂਜੀ ਕਾਂਜਲੀ ਓਪਨ ਜਿਹੜੇ ਪਿੰਡ ਪੱਧਰ ਦੇ ਮੁਕਾਬਲੇ ਸੁਭਾ ਬਜੋਲੇ ਦੀ ਟੀਮ ਨੂੰ ਬੇਨਤੀ ਕਰਾਂ ਵੀ ਖੇਡ ਮੈਦਾਨ ਦੇ ਵਿੱਚ ਆ ਜਾਵੋ ਉਧਰ ਸੈਦੋਵਾਲ ਦੀ ਟੀਮ ਜਿਹੜੀ ਬਿਲਕੁਲ ਤਿਆਰ ਵਾਰ ਤਿਆਰ ਹੈ ਤੇ ਮੈਂ ਬਿੱਲੀ ਭੁੱਲਰ ਦੀ ਟੀਮ ਨੂੰ ਕਰਾਂ ਬੇਨਤੀ ਵੀ ਆਓ ਖੇਡ ਮੈਦਾਨ ਦੇ ਵਿੱਚ ਕਿਉਂਕਿ ਦਰਸ਼ਕ ਵੀਰ ਜਿਹੜੇ ਹੁਮ ਹਵਾ ਕੇ ਪੁੱਜੇ ਨੇ ਹਾਂਜੀ ਹਾਂਜੀ ਇੱਕੋ ਮਿੰਟ ਧਾਲੀਵਾਲ ਬੇਟ ਵਰਸੀ ਮਹਿਮਦਵਾਲ ਲੱਖਣ ਕੇ ਪੱਡੇ ਵਰਸੀ ਬਜਵਾ ਕਲਾਂ ਕਾਲਾ ਸਿੰਘਿਆ ਏ ਤੇ ਮੇਰੇ ਵੀਰੋ ਲੱਖਣ ਕਲਾਂ ਬੀ ਘੁੱਦੇ ਬਾਜੀ ਆਪਣੀ ਟੀਮ ਹੁਣ ਤਿਆਰ ਕਰ ਲੈ ਲੱਖਣ ਕਲਾਂ ਬੀ ਦੇ ਨਾਲ ਤੁਹਾਡਾ ਮੁਕਾਬਲਾ ਬਨਵਾਲੀਪੁਰ ਤੇ ਬੜਾ ਸਿੱਧੂਪੁਰ ਬਾੜਾ ਸਿੱਧੂਪੁਰ ਸਤਨਾਮ ਜੀ ਇੱਕ ਮਿੰਟ ਲਵਾਂਗਾ ਵੱਡੇ ਵੀਰ ਜੀ ਵੀ ਆ ਭਾਰ ਕਹਿੰਦੇ ਵੀ ਜਿਹੜੇ ਖਿਡਾਰੀਆਂ ਤੇ ਡਾਊਟ ਹੈ ਉਹਨਾਂ ਦਾ ਕੀਤਾ ਜਾਵੇਗਾ ਇਹ ਸਾਡੇ ਦਲਵੀਰ ਕਲਾਚ ਜੀ ਆਖਦੇ ਨੇ ਵੀ ਭਾਰ ਜਿਹੜੇ ਖਿਡਾਰੀਆਂ ਤੇ ਡਾਊਟ ਹੈ ਕੀਤਾ ਜਾਵੇਗਾ ਉਧਰ ਜਿੱਥੇ ਹੁਣ ਸਟਾਰ ਖਿਡਾਰੀ ਖੇਡ ਮੈਦਾਨ ਦੇ ਵਿੱਚ ਅਗਲੇ ਮੈਚਾਂ ਦੇ ਵਿੱਚ ਜ਼ੋਰ ਦਿਖਾਉਣਗੇ ਉੱਥੇ ਮਾਈਕ ਤੇ ਕਬੱਡੀਆਂ ਹੋਏ ਜਨਾਬ ਵੱਖਣ ਅਲੀ ਜੀ ਹਾਂਜੀ ਉਹਨਾਂ ਚਿਰ ਓਪਨ ਦੇ ਮੁਕਾਬਲੇ ਸ਼ੁਰੂ ਕਰਾ ਦਿਓ ਰਾਜਨ ਜੀ ਤੁਸੀਂ ਆ ਟੀਮਾਂ ਨਹੀਂ ਆ ਰਹੀਆਂ ਸਤਨਾਮ ਭਾਜੀ ਇੱਕ ਵਾਰੀ ਬੇਨਤੀ ਕਰੋ ਵੀ ਬਜੋਲੇ ਦੀ ਟੀਮ ਨਹੀਂ ਪੁੱਜੀ ਬਿੱਲੀ ਭੁੱਲਰ ਦੀ ਟੀਮ ਨਹੀਂ ਪੁੱਜੀ ਸੋ ਇਹਨਾਂ ਟੀਮਾਂ ਨੂੰ ਬੇਨਤੀ ਵੀ ਖੇਡ ਮੈਦਾਨ ਦੇ ਵਿੱਚ ਆ ਜਾਓ ਮੈਂ ਬੇਨਤੀ ਕਰਾਂ ਵੀ ਬਿੱਲੀ ਭੁੱਲਰ ਦੀ ਟੀਮ ਬਜੋਲੇ ਦੀ ਟੀਮ ਲੱਲੀਆਂ ਤੇ ਕੋਕਲਪੁਰ ਦੋਨਾਂ ਟੀਮਾਂ ਨੂੰ ਬੇਨਤੀ ਕਰਦੇ ਵੀ ਜਲਦੀ ਮੈਦਾਨ ਵਿੱਚ ਪਹੁੰਚੋ ਪੁੰਨੀਆਂ ਦੀ ਟੀਮ ਨੂੰ ਜੇਤੂ ਕਰਾਰ ਦੇਣ ਜਾ ਰਹੇ ਆ ਹਾਂਜੀ ਦੇ ਦਿਓ ਜੀ ਕਿਉਂਕਿ ਬਜੋਲੇ ਦੀ ਟੀਮ ਨਹੀਂ ਪੁੱਜੀ ਪੁੰਨੀਆਂ ਵਾਲਿਓ ਜੇਤੂ ਕਰਾਰ ਕਿਉਂਕਿ ਸਮੇਂ ਦੀ ਕਦਰ ਕਰੀਏ ਬਿੱਲੀ ਭੁੱਲਰ ਦੀ ਟੀਮ ਨੂੰ 1 ਮਿੰਟ ਦਾ ਸਮਾਂ ਦਿੱਤਾ ਜਾ ਰਿਹਾ ਨਹੀਂ ਤੇ ਸੈਦੋਵਾਲ ਦੀ ਟੀਮ ਨੂੰ ਜੇਤੂ ਕਰਾਰ ਦਿੱਤਾ ਜਾਵੇਗਾ ਮਿਹੜੂ ਤੇ ਪੰਡੋਰੀ ਮਟੂਆ ਕੋਹਾਲਾ ਤੇ ਰਮੀਦੀ ਜਲਾਲਪੁਰ ਤੇ ਚਿੱਟੀ ਬਲੇਰਾ ਤੇ ਚਮਿਆਰਾ ਰਾਜਨ ਜੀ 1 ਮਿੰਟ ਦਿਓ ਸਾਨੂੰ ਹਾਂਜੀ ਹਾਂਜੀ ਬਿੱਲੀ ਭੁੱਲਰ ਤੇ ਸੈਦੋਵਾਲ ਸੈਦੋਵਾਲ ਦੀ ਟੀਮ ਮੈਦਾਨ ਵਿੱਚ ਪਹੁੰਚੀ ਹੋਈ ਹੈ ਬਿੱਲੀ ਭੁੱਲਰ ਨੂੰ ਬੇਨਤੀ ਕਰਦੇ ਵੀ ਜਲਦੀ ਮੈਦਾਨ ਵਿੱਚ ਪਹੁੰਚੋ ਨਹੀਂ ਤਾਂ ਟੀਮ ਕੱਟ ਕਰ ਦੇਣੀ ਹੈ ਉਸ ਤੋਂ ਬਾਅਦ ਮੇਰੇ ਵੀਰੋ ਮਿਹੜੂ ਤੇ ਪੰਡੋਰੀ ਮਟੂਆ ਕੋਹਾਲਾ ਤੇ ਰਮੀਦੀ ਜਲਾਲਪੁਰ ਤੇ ਚਿੱਟੀ ਬਲੇਰਾ ਤੇ ਚਮਿਆਰਾ ਇਹਨਾਂ ਟੀਮਾਂ ਨੂੰ ਬੇਨਤੀ ਕਰਦੇ ਵੀ ਜਲਦੀ ਮੈਦਾਨ ਵਿੱਚ ਪਹੁੰਚੋ ਜੇ ਟੀਮ ਨਾ ਪਹੁੰਚੀ ਤਾਂ ਅਸੀਂ ਕੱਟ ਕਰ ਦੇਣੀ ਹੈ ਕੋਈ ਵੀ ਟੀਮ ਸਾਡੇ ਕੋਲ ਨਾ ਪਹੁੰਚੇ ਫਿਰ ਸੋ 20 ਨੰਬਰ ਗਰਾਊਂਡ ਦੇ ਵਿੱਚ ਵੀ ਟੀਮਾਂ ਪੁੱਜਣ ਸੋ ਮੈਂ ਬੇਨਤੀ ਕਰਾਂਗਾ ਵੀ ਮਿਹੜੂ ਤੇ ਪੰਡੋਰੀ ਮਟੂਆ ਕੋਹਾਲਾ ਤੇ ਰਮੀਦੀ ਜਲਾਲਪੁਰ ਤੇ ਚਿੱਟੀ ਇਹ 20 ਨੰਬਰ ਗਰਾਊਂਡ ਦੇ ਵਿੱਚ ਟੀਮਾਂ ਜਿਹੜੀਆਂ ਪਹੁੰਚਣ ਲੇਰ ਖਾਨਪੁਰ ਤੇ ਚਮਿਆਰਾ ਤਲਵੰਡੀ ਮਾਧੋ ਤੇ ਨਵਾਜੀਪੁਰ ਇਹ 2 ਮਿੰਟ ਦਾ ਸਮਾਂ ਬਿੱਲੀ ਭੁੱਲਰ ਦੀ ਟੀਮ ਜਿਹੜੀ ਕੱਟ ਹੋਣ ਜਾ ਰਹੀ ਹੈ ਤੇ ਸੈਦੋਵਾਲ ਨੂੰ ਜਿਹੜਾ ਜੇਤੂ ਕਰਾਰ ਦਿੱਤਾ ਜਾਵੇਗਾ ਸੈਦੋਵਾਲ ਦੀ ਟੀਮ ਨੂੰ ਬੇਨਤੀ ਵੀ ਆਓ ਖੇਡ ਮੈਦਾਨ ਵਿੱਚ ਲੱਖਪੁਰ ਵਰਸਿਸ ਰੋੜੀਆਂ ਵਾਲੀਵਾਲ ਸੈਮੀ ਫਾਈਨਲ ਮੈਚ ਸਰਦਾਰ ਗੁਰਮੇਲ ਸਿੰਘ ਜੀ ਸਿੱਧਵਾਂ ਵਾਲੇ
ਐਲਾਨ ਕਰਵਾਉਂਦੇ ਨੇ ਵੀ ਜਿਹੜੀ ਨਾਲ ਦੀ ਟੀਮ ਨਹੀਂ ਆਉਂਦੀ ਉਹ ਕੱਢ ਦਿੱਤੀ ਜਾਵੇਗੀ ਕਿਉਂਕਿ ਸਮਾਂ ਸਭ ਤੋਂ ਬਲਵਾਨ ਹੈ। ਹਾਂਜੀ ਭੁੱਲਰ ਦੀ ਟੀਮ ਕੱਢ ਦਿੱਤੀ ਗਈ ਸਤਨਾਮ ਸਿੱਧਵਾਲ ਜੀ, ਠੀਕ ਹੈ ਠੀਕ ਹੈ ਧੰਨਵਾਦ, ਜਿਹੜੀ ਟੀਮ ਨਹੀਂ ਆਉਂਦੀ ਕੱਟ ਕਰ ਦਿਓ, ਸਿੱਧਵਾਲ ਦੀ ਟੀਮ ਨੂੰ ਜੇਤੂ ਕਰਾਰ ਦੇ ਦੋ, ਨਾਲ ਹੀ ਮਹਿੜੂ ਤੇ ਪੰਡੋਰੀ ਮੱਟੂਆਂ ਦੀ 2 ਮਿੰਟ ਦਾ ਸਮਾਂ, ਕੋਹਾਲਾ ਤੇ ਰਮੀਦੀ, ਕਾਲਾ ਸਿੰਘੀਆਂ ਵੀ ਤੇ ਦਾਰੇਵਾਲ, ਦਾਰੇਵਾਲ ਤੇ ਕਾਲਾ ਸਿੰਘੀਆਂ ਵੀ ਔਰ ਜਲਦੀ ਮੈਦਾਨ ਵਿੱਚ ਪਹੁੰਚੇ ਔਰ ਉਸ ਤੋਂ ਬਾਅਦ ਪੜਾਲ ਗੁਣ ਆਪਣਾ ਗਾਂਧੀ ਨਗਰ, ਇਹ ਵੀ ਟੀਮਾਂ ਤਿਆਰ ਹੋ ਜਾਣ। ਪਾਂਡੂਆਂ ਦਾ ਮੁਕਾਬਲਾ ਪੜਾਲ ਦੋਨਾਂ ਨਾਲ, ਨੱਥੂ ਚਾਲ ਤੇ ਪਾੜੋ ਲੰਗਾ, ਸਰੂਪਵਾਲ ਤੇ ਸੁਰਨਵਾਲ, ਸੈਦੋਵਾਲ ਦੀ ਟੀਮ ਆ ਗਈ ਹੈ, ਬਿੱਲੀ ਭੁੱਲਰ ਦੇ ਨਾਲ ਮੁਕਾਬਲਾ, ਬਿੱਲੀ ਭੁੱਲਰ ਦੀ ਟੀਮ ਵੀ ਆ ਗਈ ਹੈ, ਦੋਨੇ ਟੀਮਾਂ ਤਿਆਰ ਹੈ, ਮਹਿੜੂ ਤੇ ਪੰਡੋਰੀ ਮੱਟੂਆ ਇਹ 2 ਨੰਬਰ ਗਰਾਊਂਡ ਦੇ ਵਿੱਚ ਟੀਮਾਂ ਜਾਣਗੀਆਂ, ਕੋਹਾਲਾ ਤੇ ਰਮੀਦੀ, ਜਲਾਲਪੁਰ ਤੇ ਚਿੱਟੀ, ਨਾਲ ਹੀ ਬਲੇਰ ਖਾਨਪੁਰ ਤੇ ਚਮਿਆਰਾ, ਇਹ 1 ਨੰਬਰ ਗਰਾਊਂਡ ਦੇ ਵਿੱਚ ਮੁਕਾਬਲੇ ਹੋਣਗੇ, ਤਲਵੰਡੀ ਮਾਧੋ ਤੇ ਨਵਾਜੀਪੁਰ, ਇਹ ਵੀ ਜਿਹੜੇ 1 ਨੰਬਰ ਗਰਾਊਂਡ ਦੇ ਵਿੱਚ ਮੁਕਾਬਲੇ ਹੋਣਗੇ। ਸੋ ਅੱਜ ਦੇ ਇਸ ਕਬੱਡੀ ਕੱਪ ਦੀਆਂ ਲੱਖ ਲੱਖ ਮੁਬਾਰਕਾਂ, ਔਰ ਲਓ ਖੇਡ ਮੈਦਾਨ ਦੇ ਵਿੱਚ ਮੈਚ ਸ਼ੁਰੂ ਕਰਵਾ ਦਈਏ। ਜਸਪਾਲ ਸਿੰਘ ਜੀ ਰਾਣਾ, ਸ਼ਾਮ ਸਿੰਘ ਜੀ ਮਾਰੋ ਵਿਸਲ, ਆਪਾਂ ਸੈਦੋਵਾਲ ਦੀ ਟੀਮ, ਬਿੱਲੀ ਭੁੱਲਰ ਦੀ ਟੀਮ ਹੈਗੀ ਕਿਤੇ, ਬਿੱਲੀ ਭੁੱਲਰ ਆ ਗਈ ਹੈ ਭਾਜੀ, ਰਵੀ ਭਾਜੀ ਆ ਗਈ ਬਿੱਲੀ ਭੁੱਲਰ ਦੀ ਟੀਮ, ਦੋਨਾਂ ਟੀਮਾਂ ਦਾ ਮੈਚ ਸ਼ੁਰੂ ਹੋਣ ਜਾ ਰਿਹਾ, ਨਾਲ ਹੀ ਬਲੇਰ ਖਾਨਪੁਰ ਤੇ ਚਮਿਆਰਾ, ਅਕਾਲੇ ਸੰਘਿਆਂ ਦੀ ਟੀਮ ਦਾ ਮੈਚ ਬੋਲਦਾ ਜੀ, ਕਿਹੜੀ ਟੀਮ ਦੇ ਨਾਲ ਏ। ਸੋ ਕੁੱਤੇ ਹੁਣੀ ਵਿਸ਼ੇਸ਼ ਤੌਰ ਤੇ ਅੱਜ ਉੱਡਣੇ ਹੁਣੀ ਪੁੱਜੇ ਹੋਏ ਨੇ, ਬਲਵਿੰਦਰ ਵਰਗੇ ਮਾਖੇੜ ਕਬੱਡੀ ਦੇ ਔਰ ਤਾਜੇ ਵਰਗੇ ਖੇਡ ਮੈਦਾਨਾਂ ਵਿੱਚ ਜ਼ੋਰ ਦਿਖਾਉਂਦੇ ਨੇ। ਸੋ ਉਧਰ ਸਾਡੇ ਲਾਲੀ ਕੈਨੇਡਾ ਜੀ ਉਚੇਚਾ ਤੌਰ ਤੇ ਅੱਜ ਇਸ ਕਬੱਡੀ ਦਾ ਆਨੰਦ ਮਾਣਨ ਲਈ ਪੁੱਜੇ ਨੇ, ਸਾਰੇ ਸਤਿਕਾਰਯੋਗ ਇਹਨਾਂ ਦੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਬਈ ਸੈਦੋਵਾਲ ਦੀ ਟੀਮ, ਮੇਰੇ ਦਰਸ਼ਕ ਵੀਰੋ, ਵੀਰਪਿੰਡ ਦੀ ਧਰਤੀ ਤੇ ਪਿੰਡ 15 ਦੇ ਮੁਕਾਬਲੇ ਹੋਏ, ਲਗਭਗ 40 ਟੀਮਾਂ ਹਰਾ ਕੇ 3 ਟੀਮਾਂ ਦੇ ਵਿੱਚ ਪੁੱਜੀ, ਔਰ ਸੈਦੋਵਾਲ ਇਸੇ ਏਰੀਏ ਦਾ ਹੀ ਨਗਰ। ਦੂਜੇ ਪਾਸੇ ਬਿੱਲੀ ਭੁੱਲਰ ਜੋ ਨਕੋਦਰ ਦਾ ਏਰੀਆ, ਉਹ ਵੀ ਸਟਾਰ ਖਿਡਾਰੀਆਂ ਦਾ ਨਗਰ ਏ। ਲਓ ਦੁਆਬੇ ਕੋਕਲਪੁਰ, ਇਹ ਵੀ ਦੋਵੇਂ ਟੀਮਾਂ ਗਰਾਊਂਡ 'ਚ ਪਹੁੰਚਣ, ਲੱਲੀਆਂ ਕੋਕਲਪੁਰ ਦਾ ਮੈਚ ਹੋਊਗਾ, ਸੰਧੂ ਚੱਠਾ ਪਰਮਜੀਤ ਪੁਰ ਓਪਨ, ਕੋਕਲਪੁਰ ਲੱਲੀਆਂ ਓਪਨ। ਹੈਲੋ ਸਰੂਪ ਵਾਲੀਵਾਲ ਰੋੜੀਆਂ ਟੀਮ, ਜਲਦੀ ਗਰਾਊਂਡ 'ਚ ਆ ਜਾਓ ਰੋੜੀਆਂ। ਲਓ ਅੱਜ ਕਹਿੰਦੇ ਵੀ ਦੁਆਬੇ ਦੀ ਪ੍ਰਸਿੱਧ ਧਰਤੀ ਔਰ ਸਿੱਧਵਾਂ ਦੋਨਾਂ ਦਾ ਨਗਰ, ਦਰਸ਼ਕ ਵੀਰਾਂ ਦਾ ਇਕੱਠ ਵਾਧਾ ਜਾ ਰਿਹਾ, ਸਮਾਂ ਵੀ ਹਮ ਆਪਣੀ ਚਾਲ ਚੱਲਦਾ। ਲਓ ਖੇਡ ਮੈਦਾਨ ਵਿੱਚ ਮੈਚ ਵੀ ਬੜਾ ਫਸਵਾਂ ਦੋਨਾਂ ਟੀਮਾਂ ਦੇ ਵਿਚਕਾਰ, ਕਿ ਕਰ ਮਿਹਨਤਾਂ ਜਿਹਨਾਂ ਸਰੀਰ ਤੋੜੇ, ਉਹੀ ਜੱਗ ਤੇ ਨਾਮ ਚਮਕਾਉਣ ਜਾ ਰਹੋ, ਜਿਹਨਾਂ ਬੇਲੀਆਂ ਖਾਧੀਆਂ ਹੁੰਦੀਆਂ ਨੇ ਉਹ ਤਾਂ ਖੇਡ ਦੇ ਵਿੱਚ ਘਬਰਾਉਣ ਜਾ ਰਹੋ, ਘਰਾਂ ਵਿੱਚ ਤਾਂ ਸਭ ਭਲਵਾਨ ਹੁੰਦੇ, ਬਿਰਲੇ ਵਿੱਚ ਮੈਦਾਨਾਂ ਦੇ ਆਉਣ ਜਾ ਰਹੋ, ਚਾਵਾਂ ਵਾਲਿਆ ਮਾਣ ਜਿਹਨਾਂ ਨੂੰ ਡੌਲਿਆਂ ਤੇ, ਅੱਜ ਸਿੱਧਵਾਂ ਦੋਨਾਂ ਦੀ ਧਰਤੀ ਤੇ ਯੌਰ ਦਿਖਾਉਣ ਜਾ ਰਹੋ। ਲਓ ਪਹਿਲਾਂ ਮੈਨੂੰ ਲੱਗਦਾ ਵੀ 70 ਕਿਲੋ ਭਾਰ ਵਰਗ ਦਾ ਮੁਕਾਬਲਾ ਸ਼ੁਰੂ ਹੋਣ ਲੱਗਾ ਮੇਰੇ ਦਰਸ਼ਕ ਵੀਰੋ, ਵੀ ਇੱਕ ਪਾਸੇ ਲੱਲੀਆਂ ਦੀ ਟੀਮ ਹੈ ਤੇ ਦੂਜੇ ਪਾਸੇ ਸੰਧੂ ਚੱਠੇ ਦੀ ਟੀਮ। ਲਓ ਸੰਧੂ ਚੱਠੇ ਤੇ ਲੱਲੀਆਂ ਦਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਮੇਰੇ ਵੀਰੋ, ਦੋਨਾਂ ਟੀਮਾਂ ਦਾ ਤਕੜਾ ਮੁਕਾਬਲਾ। ਆਪਾਂ ਖਿਡਾਰੀ ਵੀਰਾਂ ਨੂੰ, ਟੀਮਾਂ ਨੂੰ ਹੱਥ ਬੰਨ ਕੇ ਬੇਨਤੀ ਕਰਾਂਗੇ ਵੀ ਮੇਰੇ ਵੀਰੋ ਸਮਾਂ ਬੜਾ ਸੀਮਤ ਹੈ, ਸੋ ਦੇਖੋ ਕਿੰਨਾ ਸਮਾਂ ਹੋ ਚੁੱਕਾ ਹੈ ਔਰ 1 ਮਿੰਟ ਦੇ ਨਾਲ ਹੀ ਤੁਸੀਂ ਮੇਰੇ ਵੀਰੋ ਸਾਰੀਆਂ ਟੀਮਾਂ ਜਲਦੀ ਮੈਦਾਨ ਵਿੱਚ ਆਇਆ ਕਰੋ। ਹੈਲੋ ਸੁਰਗਵਾਸੀ ਹਰਜਿੰਦਰ ਸਿੰਘ ਜੀ ਲਾਲੀ ਔਰ ਸੁਰਗਵਾਸੀ ਅਮਰੀਕ ਸਿੰਘ ਜੀ ਲੱਡੂ, ਇੰਟਰਨੈਸ਼ਨਲ ਕਬੱਡੀ ਖਿਡਾਰੀ ਔਰ ਸ਼ਰਧਾ ਦੇ ਫੁੱਲ ਵੀ ਭੇਟ ਕਰਦੇ ਆ ਉਹਨਾਂ ਦੇ ਭਾਈ ਸਾਹਿਬ ਬਾਵੇ ਨੂੰ ਮੈਂ ਬੇਨਤੀ ਕਰਾਂਗਾ ਆਓ ਇਧਰੇ ਪਾਸੇ ਸਟੇਜ ਤੇ ਪਹੁੰਚਣ। ਬਾਵੇ ਭਾਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਸੋ ਆਪਾਂ ਜੀ ਆਇਆਂ ਆਖਾਂਗੇ ਬਾਵੇ ਭਾਜੀ ਦਾ। ਔਰ ਜਿੱਥੇ ਮੇਰੇ ਵੀਰੋ ਲੱਖੇ ਭਾਈ ਦੀਆਂ ਲਿਖੀਆਂ ਹੋਈਆਂ ਲਾਈਨਾਂ, ਗੱਭਰੂ ਮੈਦਾਨਾਂ ਦੇ ਮਾਰਦੇ ਨੇ ਥਾਪੀਆਂ ਔਰ ਮੋਟੇ ਪੱਟਾਂ ਉੱਤੇ ਚੌੜੀਆਂ ਨੇ ਛਾਤੀਆਂ, ਜੁੱਸਿਆਂ ਨੇ ਜ਼ੋਰ ਤੂਫਾਨੀਆਂ ਦੀਆਂ ਗੱਲਾਂ, ਲੱਖੇ ਸਿਧਵਾਂ ਚੜ੍ਹਦੀ ਜਵਾਨੀ ਦੀਆਂ ਗੱਲਾਂ, ਲੱਖੇ ਸਿਧਵਾਂ ਚੜ੍ਹਦੀ ਜਵਾਨੀ ਦੀਆਂ ਗੱਲਾਂ, ਮਾਇਆ ਦੇ ਗੱਫੇ ਜਿਹਨਾਂ ਨੇ ਦਿੱਤੇ ਆਪਾਂ 2 ਮਿੰਟ ਲੈਣੇ ਹੈ, ਸੋ ਕਿਉਂਕਿ ਲਿਸਟ ਲੰਮੀ ਹੈ। ਔਰ ਦੁੱਲਾ ਇਟਲੀ ਜੀ 5000 ਰੁਪਇਆ, ਹੈਪੀ ਸਪੇਨ ਜੀ 5000 ਰੁਪਇਆ ਭੇਜਦੇ ਨੇ, ਜੱਗਾ ਆਸਟ੍ਰੇਲੀਆ ਜੀ 10000 ਰੁਪਇਆ, ਰਾਜੂ ਮਠਾਰੂ ਕੈਨੇਡਾ ਵਾਲਾ 5000 ਰੁਪਇਆ, ਜੋਗਿੰਦਰ ਸਿੰਘ ਜੀ ਪੱਪੀ ਹੀਪ ਦੇ ਡੈਡੀ ਜੀ, ਉਹਨਾਂ ਦੇ ਚਾਚਾ ਜੀ ਹੀਪ ਦੇ ਮਹਿੰਦਰ ਸਿੰਘ ਜੀ ਇਟਲੀ 10000 ਰੁਪਇਆ ਭੇਜਦੇ ਨੇ, ਜੀਤਾ ਸਵੀਡਨ
5000 ਰੁਪਿਆ ਕੁਲਦੀਪ ਸਿੰਘ ਜੀ ਆਸਟ੍ਰੇਲੀਆ 10000 ਰੁਪਿਆ ਜੱਸੂ ਆਸਟ੍ਰੇਲੀਆ 5000 ਰੁਪਿਆ ਜੱਸਾ ਆਸਟ੍ਰੇਲੀਆ 10000 ਰੁਪਿਆ ਬੂਟਾ ਸਿੰਘ ਜੀ ਆਸਟ੍ਰੇਲੀਆ ਤੋਂ 10000 ਰੁਪਿਆ ਦੀਪਾ ਆਸਟ੍ਰੇਲੀਆ 10000 ਰੁਪਿਆ ਔਰ ਨਾਲ ਮੇਰੀ ਉਹ ਸ਼ਿੰਦਾ ਮੈਂਬਰ ਪੰਚਾਇਤ 2000 ਰੁਪਿਆ ਲਾਲਾ ਆਸਟ੍ਰੇਲੀਆ ਜੀ 5000 ਰੁਪਿਆ ਹਾਂਜੀ ਰੋੜੀਆਂ ਟੀਮ ਵਾਲੀਬਾਲ ਜਲਦੀ ਆ ਜਾਓ ਗਰਾਊਂਡ ਤੇ ਹਾਂ ਇਕਬਾਲ ਜੀ 2 ਮਿੰਟ ਕਿਉਂਕਿ ਉਸ ਤੋਂ ਬਾਅਦ ਸ਼ਿੰਦਾ ਮੈਂਬਰ ਪੰਚਾਇਤ 2000 ਰੁਪਿਆ ਲਾਲਾ ਆਸਟ੍ਰੇਲੀਆ ਜੀ 5000 ਰੁਪਿਆ ਹੈਪੀ ਆਸਟ੍ਰੇਲੀਆ 5000 ਰੁਪਿਆ ਇਕਬਾਲ USA 5000 ਰੁਪਿਆ ਸਾਬੀ ਕੈਨੇਡਾ 7000 ਰੁਪਿਆ ਵਿਚਿੱਤਰ ਕਬੱਡੀ ਖਿਡਾਰੀ 2000 ਰੁਪਿਆ ਸਰਦਾਰ ਬੁੱਧ ਸਿੰਘ ਜੀ 5000 ਰੁਪਿਆ ਪ੍ਰਮੋਦ ਮਾਸਟਰ ਜੀ USA ਵਾਲੇ 5000 ਰੁਪਿਆ ਅਮਰਜੀਤ ਸਿੰਘ ਜੀ ਵਾਲੀਆ ਕਬੱਡੀ ਖਿਡਾਰੀ ਔਰ 5000 ਰੁਪਿਆ ਭੇਜਦੇ ਨੇ ਹਾਂਜੀ ਡਿੰਪਲ ਇਟਲੀ ਜੀ 7000 ਰੁਪਿਆ ਲਾਡੀ ਸਪੇਨ ਤੋਂ 65000 ਰੁਪਿਆ ਚੰਨੀ ਸ਼ੇਖਾਂ ਦਾ ਔਰ ਕੈਨੇਡਾ ਤੋਂ 10000 ਰੁਪਿਆ ਰਾਜਾ ਸਿੱਧੂ ਜੀ ਕੈਨੇਡਾ ਵਾਲੇ 10000 ਰੁਪਿਆ ਸੁਖਵਿੰਦਰ ਸਿੰਘ ਨੇਕੀ ਉਹਨਾਂ ਦੇ ਭਾਈ ਸਾਹਿਬ ਦੇਬੀ ਜੀ 10000 ਭੇਜਦੇ ਨੇ ਆਪਾਂ ਦਾਨੀ ਪੁਰਸ਼ ਦਾ ਧੰਨਵਾਦ ਰੱਖਾਂਗੇ ਔਰ ਜਿੰਨੇ ਵੀ ਐਨਆਰ ਵੀਰ ਸਮੁੱਚੀ ਪੰਚਾਇਤ ਇਲਾਕੇ ਦੀਆਂ ਸੰਗਤਾਂ ਐਨਆਰ ਵੀਰ ਸਟੇਜ ਤੇ ਬੈਠੇ ਨੇ ਸੋ ਆਪਾਂ ਸਾਰਿਆਂ ਦਾ ਧੰਨਵਾਦ ਰੱਖਾਂਗੇ ਨਾਮਾਂ ਦੀ ਕੋਈ ਗੱਲ ਨਹੀਂ ਨਾਮ ਤਾਂ ਆਪਾਂ ਸ਼ਾਮ ਤੱਕ ਅਨਾਊਂਸਮੈਂਟ ਕਰਨੇ ਨੇ ਸਾਰੇ ਸਾਡੇ ਗੈਸਟਾਂ ਦਾ ਆਪਾਂ ਧੰਨਵਾਦ ਰੱਖਾਂਗੇ ਹੈਲੋ ਭਾਜੀ ਕਾਲਾ ਸੰਗਿਆ ਬੀ ਦਰੀਏਵਾਲ ਓਪਨ ਦਾਰੇਵਾਲ ਗਰਾਊਂਡ 'ਚ ਆ ਦਾਰੇਵਾਲ ਦਾਰੇਵਾਲ ਓਪਨ ਦਾਰੇਵਾਲ ਦੀ ਟੀਮ ਹੈਗੀ ਕਿਤੇ ਪਾਂਡਵਾਂ ਪੰਡਾਲ ਦੋਨਾਂ ਓਪਨ ਹਾਂਜੀ ਮਨਜਿੰਦਰ ਸਿੰਘ ਜੀ ਮੇਰੇ ਵੀਰ ਪਾਲੀ ਉੱਗੇ ਸਮਾਜ ਸੇਵਕ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਜਿੱਥੇ ਉਹਨਾਂ ਦੇ ਲਾਗੇ ਜਿਗਰ ਸਰਦਾਰ ਅਭੀਤ ਸਿੰਘ ਜੀ ਹੇਰ ਸਾਹਿਬ USA ਵਾਲੇ ਸਾਡੇ ਕਲੱਬ ਦੇ ਸਰਪ੍ਰਸਤ ਨੇ ਔਰ ਜੱਸੀ UK ਸਾਡੇ ਕਲੱਬ ਦੇ ਚੇਅਰਮੈਨ ਨੇ ਬਲਵੀਰ ਸਿੰਘ ਜੀ ਵੀਰਾ ਕੈਨੇਡਾ ਵਾਲੇ ਇੰਟਰਨੈਸ਼ਨਲ ਕਬੱਡੀ ਖਿਡਾਰੀ ਸਾਡੇ ਕਲੱਬ ਦੇ ਪ੍ਰਧਾਨ ਨੇ ਜਸਜੀਤ ਜੱਸਾ ਕੈਨੇਡਾ ਤੋਂ ਇੰਟਰਨੈਸ਼ਨਲ ਕਬੱਡੀ ਖਿਡਾਰੀ ਜਨਰਲ ਸਕੱਤਰ ਨੇ ਪਰਮਜੀਤ ਸਿੰਘ ਜੀ ਕੈਨੇਡਾ ਖਜਾਂਚੀ ਅਮਨਦੀਪ ਸੋਹਲ ਸਾਡੇ ਕਲੱਬ ਦੇ ਸਕੱਤਰ ਨੇ ਸੁਖਵਿੰਦਰ ਸਿੰਘ ਜੀ ਬਿੱਟੂ UK ਔਰ ਦੇਬਾ ਪਡਾਲ ਸੁਖਵਿੰਦਰ ਸਿੰਘ ਜੀ ਤੇ ਨਾਲ ਮੇਰੀ ਉਹ ਤੁਹਾਡੇ ਛੋਟੇ ਵੀਰ ਨਾਲ ਭੰਗੜਾ ਪਾਉਂਦੇ ਨੇ ਦੇਬਾ ਪਡਾਲ ਨਾਲ ਬਿੱਟੂ ਨਾਲ ਮੈਂ ਤੇ ਪਾਲੀ ਮੇਰੀ ਵੀਰੋ ਸਕੂਲ ਵੱਲੋਂ ਡੈਂਪਲ ਜੀ ਹੋਣੀ ਇਹ ਸਾਰੇ ਇਕੱਠੇ ਭੰਗੜਾ ਪਾਉਂਦੇ ਨੇ ਸਕੂਲ ਨੂੰ ਨਾਂ ਵੱਡਾ ਰੋਸ਼ਨ ਕੀਤਾ ਹੈ ਔਰ ਸੁਖਵਿੰਦਰ ਸਿੰਘ ਬਿੱਟੂ ਦਾ ਆਪਾਂ ਧੰਨਵਾਦ ਆਖਾਂਗੇ ਪਰਮਜੀਤ ਸਿੰਘ ਜੀ USA ਜੱਗਾ USA ਗੀਤਕਾਰ ਛੱਗੀ ਤੇ ਜੱਗੇ ਦਾ ਆਪਾਂ ਧੰਨਵਾਦ ਆਖਾਂਗੇ ਰਵੀ ਨੂੰ ਬੁਲਟ ਮੋਟਰਸਾਈਕਲ ਮੇਰੀ ਵੀਰੋ ਇਹਦੇ ਪਾਸੇ ਤਿਆਰ ਖੜਾ ਹੈ ਛੱਗੇ ਤੇ ਜੱਗੀ ਦਾ ਆਪਾਂ ਧੰਨਵਾਦ ਰੱਖਾਂਗੇ ਗੀਤਕਾਰ ਜੱਗਾ ਮੇਰੇ ਵੀਰ USA ਤੋਂ ਉਹਨਾਂ ਦੇ ਨਾਲ ਬਿੰਦਾ ਕੈਨੇਡਾ ਜੀ ਉਹਨਾਂ ਦਾ ਵੀ ਆਪਾਂ ਧੰਨਵਾਦ ਰੱਖਾਂਗੇ ਔਰ ਸਮੁੱਚੀ ਪੰਚਾਇਤ ਦਾ ਆਪਾਂ ਧੰਨਵਾਦ ਰੱਖਾਂਗੇ ਸੁਖਵਿੰਦਰ ਸਿੰਘ ਜੀ ਨੇਕੀ ਚੇਅਰਮੈਨ ਨੇ ਦਲੀਰ ਸਿੰਘ ਜੀ ਸਿੱਧੂ ਕਲੱਬ ਦੇ ਪ੍ਰਧਾਨ ਨੇ ਸੰਦੀਪ ਬਾਬਾ ਖਜਾਂਚੀ ਹਰਪ੍ਰੀਤ ਲੰਬੜ ਜਨਰਲ ਸਕੱਤਰ ਹਰਦੀਪ ਸਿੰਘ ਜੀ ਕਬੱਡੀ ਖਿਡਾਰੀ ਰਵੀ ਕਬੱਡੀ ਖਿਡਾਰੀ ਜਿਹਨੂੰ ਮੋਟਰਸਾਈਕਲ ਦਿੱਤਾ ਜਾਵੇਗਾ ਬੁਲਟ ਗਗਨ ਕਾਲੀਆ ਜੀ ਵਾਲੀਆ ਵਾਲੀਬਾਲ ਦੇ ਇੰਚਾਰਜ ਔਰ ਸਾਬੀ ਕਬੱਡੀ ਖਿਡਾਰੀ ਸਤਵਿੰਦਰ ਸਿੰਘ ਜੀ ਔਰ ਸਾਡੇ ਕਲੱਬ ਦੇ ਮੈਂਬਰ ਨੇ ਕਮਲ ਕਬੱਡੀ ਖਿਡਾਰੀ ਚਰਨਜੀਤ ਸਿੰਘ ਜੀ ਕਬੱਡੀ ਖਿਡਾਰੀ ਗੁਰਮੇਲ ਸਿੰਘ ਜੀ ਗਿੱਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਔਰ ਸੇਤ ਤੇ ਸ਼ੋਭਤ ਨੇ ਸਾਰੀਆਂ ਸੰਗਤਾਂ ਨੂੰ ਜੀਆਂ ਆਖਦੇ ਆਪਾਂ ਧੰਨਵਾਦ ਆਖਾਂਗੇ ਹਾਂਜੀ ਪੰਡੋਰੀ ਮੱਟੂਆਂ ਮਹੇੜੂ ਓਪਨ ਦੀਆਂ ਕਿੱਥੇ ਆ ਟੀਮਾਂ ਦੋਵੇਂ ਵੀ ਗਰਾਊਂਡ 'ਚ ਪਹੁੰਚਣ ਕਹਾਲਾ ਧਰਮੀਦੀ ਇਹ ਵੀ ਵੀ ਗਰਾਊਂਡ 'ਚ ਮੈਚ ਹੋਊਗਾ ਜਲਾਲਪੁਰ ਚਿੱਟੀ ਇਹ ਵੀ ਵੀ ਗਰਾਊਂਡ 'ਚ ਮੈਚ ਹੋਊ ਓਪਨ ਮਲੇਰ ਖਾਨਪੁਰ ਚਮਿਆਰਾ ਏ ਗਰਾਊਂਡ 'ਚ ਮੈਚ ਹੋਊਗਾ ਬਾਜਵਾ ਕਲਾਂ ਲੱਖਣ ਕੇ ਵੱਡੇ ਬਾਜਵਾ ਕਲਾਂ ਦੀ ਟੀਮ ਏ ਗਰਾਊਂਡ 'ਚ ਪਹੁੰਚੀ ਆ ਲੱਖਣ ਕਲਾਂ ਕਿੱਥੇ ਲੱਖਣ ਕੇ ਵੱਡੇ ਕਿੱਥੇ ਆ ਕਾਲਾ ਸੰਗਿਆ ਬੀ ਦਾਰੇਵਾਲ ਪਾਂਡਵਾ ਪੰਡਾਲ ਦੋਨਾ ਨੱਥੂ ਚਾਲ ਭਾਣੋ ਲੰਗਾ ਨੱਥੂ ਚਾਲ ਭਾਣੋ ਲੰਗਾ ਵੀ ਟੀਮ ਗਰਾਊਂਡ 'ਚ ਆ ਜਾਵੇ ਸਰੂਪਵਾਲ ਸੁੰਨੜਵਾਲ ਕੋਕਲਪੁਰ ਲੱਲੀਆਂ ਬਾਬਾ ਕਾਲਾ ਮੇਰ ਸੰਧੂ ਚੱਠੇ ਪਰਮਜੀਤਪੁਰ ਲੋ ਮੇਜਰ ਮੁਹੰਮਦ ਦਾ ਬੇਟਾ ਵਾਹ ਸੁਣਿਆ ਪ੍ਰਦੀਪ ਇਧਰੇ ਪਾਸੇ ਸ਼ਾਮ ਸਿੰਘ ਜੀ ਚਿੱਟੀ ਇਸ਼ਾਰਾ ਕਰਦੇ ਨੇ ਪੈਣ ਜਿਹੜਾ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ
ਲਸਿੰਗ ਇਜ ਕਿੰਗ ਬਿੱਲੀ ਭੁੱਲਰ ਵੱਲੋਂ ਕੇਸਾਂ ਤੇ ਦਸਤਾਰ ਸਜਾਈ ਨਹੀਂ ਲਾਉਣੀ ਇਹ ਯਾਦ ਗੁਰੂ ਗੋਬਿੰਦ ਸਿੰਘ ਜੀ ਦਿਲੋਂ ਨਹੀਂ ਭੁਲਾਉਣੀ ਸਿੱਖੀ ਸਿੱਧਕ ਨਹੀਂ ਛੱਡਣਾ ਭਾਵੇਂ ਲੱਖ ਸਰਕਾਰਾਂ ਕਹਿਣ ਦੁਨੀਆਂ ਦੀ ਨਹੀਂ ਉਹ ਮੰਨਣੀ ਸਿੱਖੀ ਰੱਖਣੀ ਵਿਦੇਸ਼ਾਂ ਵਿੱਚ ਕਾਇਮ ਦੁਨੀਆਂ ਦੀ ਨਹੀਂ ਉਹ ਮੰਨਣੀ ਲੋ ਬੜੇ ਤਕੜੇ ਮੁਕਾਬਲੇ ਮੇਰੇ ਵੀਰੋ ਹੁਣ ਮੈਦਾਨ ਦੇ ਵਿੱਚ ਆਪਾਂ ਤੱਕਾਂਗੇ ਰੱਬ ਰੂਪੀ ਸਖਤਾ ਦਾ ਵੀ ਧੰਨਵਾਦ ਆਖਾਂਗੇ ਕਿੰਨਾ ਸੋਹਣਾ ਮੱਕਾ ਮੇਰੇ ਰੱਬ ਨੇ ਬਣਾਇਆ ਇਸ ਮੱਕੇ ਵਿੱਚ ਜੱਗ ਸਾਰਾ ਮੇਲਾ ਦੇਖਣਾ ਹੈ ਹਾਂਜੀ ਮੈਂ ਇੱਕ ਵੱਟੂ ਸਾਹਿਬੀ ਧਾਲੀ ਵਾਲ ਬੇਟ ਧਾਲੀਵਾਲ ਬੇਟ ਮਹਿਮਦਵਾਲ ਓਪਨ ਲੱਖਣ ਕੇ ਪੱਡੇ ਬਾਜਵਾ ਕਲਾਂ ਲੰਗਰ ਕਮੇਟੀ ਸਟੇਜ ਤੇ ਪਹੁੰਚੇ ਲੰਗਰ ਕਮੇਟੀ ਜਿੰਨੀ ਵੀ ਆ ਲੰਗਰ ਲੈ ਕੇ ਆਉਣਾ ਗੁਰਦੁਆਰਾ ਸਾਹਿਬ ਤੋਂ ਲੰਗਰ ਕਮੇਟੀ ਉਧਰਲੇ ਪਾਸੇ ਮੇਰੇ ਵੀਰੋ ਉੱਗੇ ਸਮਾਜ ਸੇਵਕ ਮਰਜਿੰਦਰ ਸਿੰਘ ਜੀ ਪਾਲੀ ਪਰਮਜੀਤ ਸਿੰਘ ਜੀ ਮੇਰੇ ਵੀਰੋ ਕੈਨੇਡਾ ਵਾਲੇ ਡੈਂਪਲ ਇਟਲੀ ਗੁਰਮੇਲ ਸਿੰਘ ਜੀ ਮੈਂਬਰ ਪੰਚਾਇਤ ਫਾਈਨੈਂਸ ਵਾਲੇ ਔਰ ਹੀਪ ਦੇ ਡੈਡੀ ਜੀ ਜੋਗਿੰਦਰ ਸਿੰਘ ਜੀ ਪੱਪੀ ਔਰ ਸ਼ਿੰਦਰ ਪਾਜੀ ਮੈਂਬਰ ਪੰਚਾਇਤ ਇਕਬਾਲ ਸਿੰਘ ਜੀ ਯੂਐਸਏ ਵਾਲੇ ਨਾਲ ਪਰਮਜੀਤ ਸਿੰਘ ਜੀ ਯੂਐਸਏ ਵਾਲੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਧੰਨਵਾਦ ਕਰਦੇ ਹੋਏ ਇੱਕ ਵਾਰੀ ਸਾਡੀ ਛੋਟੀ ਜੀ ਕਮੇਟੀ ਵਾਸਤੇ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ ਤੁਹਾਡਾ ਇੱਕ ਇੱਕ ਕਦਮ ਜਿਹੜਾ ਸਾਡੇ ਸਿਰ ਮੱਥੇ ਹੈ ਸਾਡੇ ਮੁੱਖ ਕਲਾਕਾਰ ਕਵਾਂਗੇ ਔਰ ਮਨਜਿੰਦਰ ਸਿੰਘ ਜੀ ਪਾਲੀ ਮੇਰੇ ਉੱਘੇ ਸਮਾਜ ਸੇਵਕ ਜਿਹੜੇ ਗਰੀਬਾਂ ਦੀ ਮੇਰੀ ਮਦਦ ਕਰਦੇ ਨੇ ਔਰ ਚੰਗਾ ਭਲਾ ਕਰਦੇ ਨੇ ਸਮਾਜ ਸੇਵਕ ਨੇ ਔਰ ਉੱਘੇ ਪ੍ਰਮੋਟਰ ਨੇ ਮਨਜਿੰਦਰ ਸਿੰਘ ਜੀ ਪਾਲੀ ਸਰਦਾਰ ਅਮਰੀਤ ਸਿੰਘ ਜੀ ਹੇਰ ਸਾਹਿਬ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਹੁਣ ਦੇ ਪੀਏ ਰਹੇ ਨੇ ਇਹਨਾਂ ਦੇ ਡੈਡੀ ਜੀ ਆਪਾਂ ਧੰਨਵਾਦ ਆਖਾਂਗੇ ਡੈਂਪਲ ਇਟਲੀ ਜੀ ਪਰਮਜੀਤ ਸਿੰਘ ਜੀ ਕੈਨੇਡਾ ਨਾਲ ਸ਼ਿੰਦਰ ਮੈਂਬਰ ਪੰਚਾਇਤ ਗਰਮੇਲ ਸਿੰਘ ਜੀ ਫਾਈਨੈਂਸ ਵਾਲੇ ਪਰਮਜੀਤ ਸਿੰਘ ਜੀ ਮੇਰੇ ਵੀਰੋ ਯੂਐਸਏ ਵਾਲੇ ਜੋਗਿੰਦਰ ਸਿੰਘ ਜੀ ਪੱਪੀ ਇਕਬਾਲ ਸਿੰਘ ਜੀ ਮੇਰੇ ਵੀਰੋ ਅਮਰੀਕਾ ਵਾਲੇ ਆਪਾਂ ਧੰਨਵਾਦ ਕਰਾਂਗੇ ਬਚਿੱਤਰ ਆਏਦਰੇ ਪਾਸੇ ਗਰਾਊਂਡ ਦਾ ਤੂੰ ਬੜਾ ਸ਼ਿੰਗਾਰ ਰਿਹਾ ਸੋ ਮਨਜੀਤ ਮਾਨੀ ਜੀ ਹੁਣਾਂ ਦਾ ਵੀ ਆਪਾਂ ਧੰਨਵਾਦ ਆਖਾਂਗੇ ਬਹੁਤ ਬਹੁਤ ਧੰਨਵਾਦ ਨਾਲ ਸਾਰੇ ਸਾਥੀ ਜਿੰਨੇ ਵੀ ਪਹੁੰਚੇ ਨੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆਖਾਂਗੇ ਮਨਜਿੰਦਰ ਸਿੰਘ ਜੀ ਪਾਲੀ ਆਪ ਦਿਲੋਂ ਸਤਿਕਾਰ ਕਰਦੇ ਹੋਏ ਇਹ ਸਤਿਕਾਰ ਹੁੰਦਾ ਮੇਰੇ ਵੀਰੋ ਸਾਰੀਆਂ ਸੰਗਤਾਂ ਦਾ ਜਿੱਥੇ ਪਿਛਲੀ ਵਾਰੀ ਦੁਆਬੇ ਦਾ ਮੇਰੇ ਵੀਰੋ ਕਪੂਰਥਲੇ ਜ਼ਿਲ੍ਹੇ ਦਾ ਜਿਹੜਾ ਪਿਛਲੀ ਵਾਰੀ ਟੂਰਨਾਮੈਂਟ ਹੋਇਆ ਸਤੰਬਰ ਮਹੀਨੇ ਦੀਆਂ 12 ਤੇ 13 ਤਰੀਕਾਂ ਸਨ ਔਰ ਸੈਕਿੰਡ ਟੀਮ ਸਿਧਵਾਂ ਦੋਨਾਂ ਦੀ ਰਹੀ ਫਸਟ ਟੀਮ ਮੇਰੇ ਵੀਰੋ ਸੁਰਗਪੁਰ ਦੀ ਰਹੀ ਜਿੱਥੇ 5 ਮੋਟਰਸਾਈਕਲ ਦਿੱਤੇ ਗਏ ਔਰ ਫਸਟ ਮੇਰੇ ਵੀਰੋ ਸੰਦੀਪ ਬਾਬੇ ਨੂੰ ਵੀ ਮੋਟਰਸਾਈਕਲ ਦਿੱਤਾ ਗਿਆ ਤੇ ਛੋਟੇ ਤੁਹਾਡੇ ਦਾਸ ਨੂੰ ਵੀ ਮੋਟਰਸਾਈਕਲ ਦਿੱਤਾ ਗਿਆ ਹਰਪ੍ਰੀਤ ਲੰਬੜ ਨੂੰ ਮੋਟਰਸਾਈਕਲ ਦਿੱਤਾ ਗਿਆ ਤੇ 2 ਮੋਟਰਸਾਈਕਲ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਔਰ ਜ਼ਿਆਦਾ ਸੁਰਖਪੁਰੀਆ ਤੇ ਮੇਰੇ ਵੀਰੋ ਦੁੱਲੇ ਨੂੰ ਮੋਟਰਸਾਈਕਲ ਦਿੱਤਾ ਗਿਆ ਤੇ ਐਤਕੀ ਮੇਰੇ ਵੀਰੋ 2 ਮੋਟਰਸਾਈਕਲ ਨੇ ਬੈਸਟ ਰੇਡਰ ਤੇ ਬੈਸਟ ਜਾਫੀ ਤੇ ਤੀਸਰਾ ਬੋਲਟ ਮੋਟਰਸਾਈਕਲ ਜਿਹੜਾ ਹੈ ਉਹਦੇ ਪਾਸੇ ਰਵੀ ਨੂੰ ਦਿੱਤਾ ਜਾਵੇਗਾ ਆਪਾਂ ਧੰਨਵਾਦ ਆਖਾਂਗੇ ਜਿੱਥੇ ਸੁਖਵਿੰਦਰ ਸਿੰਘ ਜੀ ਨੇਕੀ ਇੰਟਰਨੈਸ਼ਨਲ ਕਬੱਡੀ ਖਿਡਾਰੀ ਸਾਡੀ ਕਲੱਬ ਦੇ ਚੇਅਰਮੈਨ ਨੇ ਦਲਵੀਰ ਸਿੰਘ ਜੀ ਸਿੱਧੂ ਕਲੱਬ ਦੇ ਪ੍ਰਧਾਨ ਸੰਦੀਪ ਬਾਬਾ ਖਜਾਂਚੀ ਹਰਪ੍ਰੀਤ ਲੰਬੜ ਜਨਰਲ ਸਕੱਤਰ ਨੇ ਹਰਪ੍ਰੀਤ ਮੇਰੇ ਵੀਰੋ ਕਬੱਡੀ ਖਿਡਾਰੀ ਔਰ ਰਵੀ ਕਬੱਡੀ ਖਿਡਾਰੀ ਗਗਨ ਕਾਲੀਆ ਜੀ ਆਪਾਂ ਧੰਨਵਾਦ ਆਖਾਂਗੇ ਵਾਲੀਵਾਲ ਗਰਾਊਂਡ ਦੇ ਇੰਚਾਰਜ ਨੇ ਸਾਬੀ ਕਬੱਡੀ ਖਿਡਾਰੀ ਸਤਵਿੰਦਰ ਸਿੰਘ ਜੀ ਸਾਡੇ ਕਲੱਬ ਦੇ ਮੈਂਬਰ ਨੇ ਕਮਲ ਕਬੱਡੀ ਖਿਡਾਰੀ ਚਰਨਜੀਤ ਸਿੰਘ ਜੀ ਕਬੱਡੀ ਖਿਡਾਰੀ ਸੋ ਸਾਰੇ ਕਬੱਡੀ ਖਿਡਾਰੀਆਂ ਦਾ ਜੱਗੀ ਦਾ ਸਾਬੀ ਦਾ ਰਵੀ ਦਾ ਆਪਾਂ ਸਾਰਿਆਂ ਦਾ ਧੰਨਵਾਦ ਆਖਾਂਗੇ ਔਰ ਉਹਨਾਂ ਦੇ ਨਾਲ ਗੁਰਮੇਲ ਸਿੰਘ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਗਿੱਲ ਸਾਹਿਬ ਸਦੇ ਤੇ ਸ਼ੋਭਤ ਨੇ ਔਰ ਸੁਖਵਿੰਦਰ ਸਿੰਘ ਜੀ ਨੇਕੀ ਉਹਨਾਂ ਦੀ ਵਾਈਫ ਹੈ ਸਾਡੇ ਬੀਬੀ ਜੀ ਕਮਲਜੀਤ ਕੌਰ ਜੀ ਸਰਪੰਚ ਗੁਰਮੇਲ ਸਿੰਘ ਜੀ ਮੈਂਬਰ ਪੰਚਾਇਤ ਛਿੰਦਰ ਪਾਜੀ ਮੈਂਬਰ ਪੰਚਾਇਤ ਰਘਵੀਰ ਸ਼ਰਨਾ ਜੀ ਮੈਂਬਰ ਪੰਚਾਇਤ ਪਾਲ ਸਿੰਘ ਜੀ ਮੈਂਬਰ ਪੰਚਾਇਤ ਔਰ ਪ੍ਰੇਮ ਲਾਲ ਡਾਕਟਰ ਜੀ ਮੈਂਬਰ ਪੰਚਾਇਤ ਛਿੰਦਾ ਪਾਜੀ ਮੈਂਬਰ ਪੰਚਾਇਤ ਰੈਂਕੂ ਸ਼ਰਨਾ ਜੀ ਮੈਂਬਰ ਪੰਚਾਇਤ ਭਰਪੂਰ ਸਿੰਘ ਜੀ ਮੈਂਬਰ ਪੰਚਾਇਤ ਜੋਗਾ ਮਲਵੀਰ ਮੈਂਬਰ ਪੰਚਾਇਤ ਆਪਾਂ ਸਾਰੇ ਵੀਰਾਂ ਦਾ ਧੰਨਵਾਦ ਆਖਾਂਗੇ ਲੋ ਖੇਡ ਕਬੱਡੀ ਦੇ ਨਾਲ ਜੁੜਦੇ ਹਾਂ ਅਸੀਂ ਨੱਚੀਏ ਤਿੱਖੀਆਂ ਧਾਰਾਂ ਤੇ ਸਾਡਾ ਜਨਮ ਹੋਇਆ ਤਲਵਾਰਾਂ ਤੇ ਅਸੀਂ ਹਾਰ ਵੀ ਜਾਈਏ ਜਿੱਤਣ ਲਈ ਜਿੱਤਣ ਲਈ ਹਰਨਾ ਆਉਂਦਾ ਹੈ ਬੰਬ ਬੰਨ ਕੇ ਆਪਣੀ ਛਾਤੀ ਤੇ ਹੱਸ ਹੱਸ ਕੇ ਮਰਨਾ ਆਉਂਦਾ ਹੈ ਲਲੀਆਂ ਵਾਲੇ ਸੰਦੀਪ ਮਾਗੂ ਮੇਰੀ 5 ਫੁੱਟੀ ਛਾਲ ਮਾਰੀ ਹੈ ਪਰ ਗੱਭਰੂ ਇਹਦੇ ਪਾਸੇ ਪ੍ਰਦੀਪ ਨੇ ਜੱਫਾ ਲਾਇਆ ਇੱਕ ਅੱਗ ਦਾ ਵਾਧਾ ਪ੍ਰਦੀਪ ਆਪਣੀ ਟੀਮ ਵਾਸਤੇ ਅੰਕ ਜੋੜਦਾ ਹੋਇਆ ਸੋ ਉਧਰੇ ਪਾਸੇ ਬੋਲਾਂ ਦੇ ਵਜਾਰੇ ਮੱਖਣ ਅਲੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਆਪਾਂ ਉਹਨਾਂ ਦਾ ਵੀ ਧੰਨਵਾਦ ਆਖਾਂਗੇ ਸੋ ਮੱਖਣ ਅਲੀ ਜੀ ਨੂੰ ਬੇਨਤੀ ਕਰਾਂਗੇ ਵੀ ਤਿਆਰੀ ਫੜ ਲਓ 2-4 ਮੈਚ ਕਰਾਓ ਫਿਰ ਉਸ ਤੋਂ ਬਾਅਦ ਜ਼ਿਆਦਾ ਜ਼ੋਰ ਨਹੀਂ ਲਵਾਉਣਾ ਮੱਖਣ ਅਲੀ ਦਾ ਹਰ ਦਿਨ ਮੇਰੀ ਉਹ ਕੱਪ ਚੱਲਦੇ ਨੇ ਔਰ ਕਬੱਡੀ ਦਾ ਬੜਾ ਜ਼ੋਰ ਹੈ ਸਾਰੀਆਂ ਆਪਾਂ ਸੰਗਤਾਂ ਦਾ ਧੰਨਵਾਦ ਆਖਾਂਗੇ ਮਨਜਿੰਦਰ ਸਿੰਘ ਜੀ ਪਾਲੀ
ਤੁਸੀਂ ਇੱਥੋਂ ਧੰਨਵਾਦ ਕਰੀ ਜੋ ਜੀ ਆਇਆ ਔਰ ਅਸੀਂ ਇੱਥੋਂ ਗਰਾਊਂਡ ਦੇ ਵਿੱਚ ਆ ਪਵਿੱਤਰ ਪਿਤਾ ਜੀ ਕੀ ਬਾਤ ਹੈ ਬਹੁਤ ਬਹੁਤ ਧੰਨਵਾਦ ਆਖਾਂਗੇ ਪਿੰਡਾ ਕਲਾਜੀ ਹੁਣਾਂ ਦਾ ਲੱਖਣ ਕੇ ਵੱਡੇ ਦੀ ਟੀਮ ਕਿੱਥੇ ਆ ਲੱਖਣ ਕੇ ਵੱਡੇ ਓਪਨ ਬਾਜਵਾ ਕਲਾ ਨਾਲ ਮੈਚ ਆ ਬਾਜਵਾ ਕਲਾ ਟੀਮ ਗਰਾਊਂਡ 'ਚ ਆ ਬਾਜਵਾ ਕਲਾ ਕਿੱਥੇ ਆ ਬਾਜਵਾ ਕਲਾ ਬਾਜਵਾ ਕਲਾ ਲੱਖਣ ਕੇ ਵੱਡੇ ਓਪਨ ਕਾਲਾ ਸੰਗਿਆ ਬੀ ਦਾਰੇਵਾਲ ਓਪਨ ਪਾਂਡਵਾਂ ਪੰਡਾਲ ਦੋਨਾਂ ਓਪਨ ਨੱਥੂ ਚਾਲ ਭਾਣਾ ਲੰਗਾ ਏ ਗਰਾਊਂਡ 'ਚ ਮੈਚ ਹੋਣਗੇ ਸਰੂਪਵਾਲ ਸੁੰਨੜ ਸੁੰਨੜਵਾਲ ਇਹ ਵੀ ਏ ਗਰਾਊਂਡ 'ਚ ਮੈਚ ਹੋਊਗਾ ਕੋਕਲਪੁਰ ਤੇ ਲੱਲੀਆਂ ਕੋਕਲਪੁਰ ਲੱਲੀਆਂ ਹੈਗੇ ਕਿਤੇ ਸੰਧੂ ਚੱਠਾ ਪਰਮਜੀਤਪੁਰ ਓਪਨ ਆ ਜੋ ਮੈਚ ਚੱਲ ਰਿਹਾ ਸੀ ਇਹਦੇ ਵਿੱਚ ਸੰਧੂ ਚੱਠਾ ਜੇਤੂ ਆ ਸੰਧੂ ਚੱਠਾ 15 ਲੱਲੀਆਂ ਕਲਾਂ 13 ਲੱਖਣ ਕੇ ਵੱਡੇ ਦੀ ਟੀਮ ਕਿੱਥੇ ਆ ਓਪਨ ਲੱਖਣ ਕੇ ਵੱਡੇ ਟੀਮ ਕੱਟਣ ਲੱਗੀਆਂ ਸੀ ਲੱਖਣ ਕੇ ਵੱਡੇ ਕਿੱਥੇ ਆ ਲੱਖਣ ਕੇ ਵੱਡੇ ਦਾ ਕੋਈ ਪਲੇਅਰ ਹੈਗਾ ਤਾਂ ਸਟੇਜ ਤੇ ਆ ਕੇ ਸੰਪਰਕ ਕਰੇ ਸਾਡੇ ਨਾਲ ਲੱਖਣ ਕੇ ਵੱਡੇ ਹੈਲੋ 70 ਕਿਲੋ ਸੈਮੀ ਫਾਈਨਲ ਮੈਚ ਸਿਧਵਾਂ ਦੋਨਾ ਵਰਸਸ ਬੱਲ ਕੋਨਾ 70 ਕਿਲੋ ਸੈਮੀ ਫਾਈਨਲ ਬੱਲ ਕੋਨਾ ਸਿਧਵਾਂ ਦੋਨਾ ਦੋਵੇਂ ਟੀਮਾਂ ਗਰਾਊਂਡ 'ਚ ਪਹੁੰਚਣ ਧਾਲੀਵਾਲ ਕਾਦੀਆਂ ਦੇ ਵਿੱਚ ਵੀ ਮਾਂ ਖੇਡ ਕਬੱਡੀ ਦੇ ਮੁਕਾਬਲੇ 7, 8 ਤੇ 9 ਫਰਵਰੀ ਉੱਥੇ ਵੀ ਖਿਡਾਰੀ ਵੀਰੋ ਆਪਾਂ ਪੁੱਜਣਾ ਵੀ ਓਪਨ ਤੇ 70 ਕਿਲੋ ਭਾਰ ਵਰਗ ਦੇ 60 ਕਿਲੋ ਤੇ 48 ਕਿਲੋ ਭਾਰ ਵਰਗ ਦੇ ਮੁਕਾਬਲੇ ਧਾਲੀਵਾਲ ਕਾਦੀਆਂ ਜਿੱਥੇ ਟਰੈਕਟਰ ਕੋਚਰ ਮੁਕਾਬਲੇ ਵੀ ਕਰਵਾਏ ਜਾਣਗੇ ਸੋ ਨੋਟ ਕਰ ਲਓ ਵੀ 7, 8 ਤੇ 9 ਫਰਵਰੀ ਦੀਆਂ ਤਰੀਕਾਂ ਧਾਲੀਵਾਲ ਕਾਦੀਆਂ ਦੇ ਕਬੱਡੀ ਕੱਪ ਦੀਆਂ ਲਓ ਖੇਡ ਮੈਦਾਨ ਦੇ ਵਿੱਚ ਇੱਕ ਪਾਸੇ ਹਾਂਜੀ ਹਾਂਜੀ ਭਾਜੀ ਕਾਲਾ ਸੰਗਿਆ ਬੀ ਦਾ ਪਲੇਅਰ ਕੋਈ ਹੈਗਾ ਤਾਂ ਸੰਪਰਕ ਕਰੇ ਸਾਡੇ ਨਾਲ ਕਾਲਾ ਸੰਗਿਆ ਬੀ ਕਾਲਾ ਸੰਗਿਆ ਬੀ ਦੀ ਅਸੀਂ ਟੀਮ ਕੱਟਣ ਲੱਗੇ ਆ ਕਾਲਾ ਸੰਗਿਆ ਬੀ ਦਾਰੇਵਾਲ ਦੀ ਟੀਮ ਗਰਾਊਂਡ 'ਚ ਆ ਕਾਲਾ ਸੰਗਿਆ ਦੀ ਇੱਕ ਮਿੰਟ ਪਲੇਅਰ ਸਾਡੇ ਨਾਲ ਸੰਪਰਕ ਕਰੇ ਕਾਲਾ ਸੰਗਿਆ ਦਾ ਜੋ ਕੋਈ ਵੀ ਪਲੇਅਰ ਹੈਗਾ ਤਾਂ ਲਓ ਇੱਧਰ ਸਾਡੇ ਰਵੀ ਵਰਗੇ ਹਰਪ੍ਰੀਤ ਲੰਬੜ ਵਰਗੇ ਵੀਰ ਅੱਜ ਸੰਦੀਪ ਬਾਬੇ ਵਰਗੇ ਕਲੱਚ ਵਰਗੇ ਵੀਰ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਕਿਉਂਕਿ ਨੌਜਵਾਨ ਇਹਨਾਂ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਇੱਕ ਕਬੱਡੀ ਕੱਪ ਕਰਵਾਉਣ ਦੇ ਲਈ ਸੋ ਸਾਰੇ ਅੱਜ ਵਧਾਈ ਦੇ ਪਾਤਰ ਨੇ ਸਾਡੇ ਦਲਵੀਰ ਕਲੱਚ ਜੀ ਸੋ ਇੱਧਰ ਖੇਡ ਮੈਦਾਨ ਦੇ ਵਿੱਚ ਮੈਚ ਤੇ ਮਾਈਕ ਤੇ ਸਤਨਾਮ ਸਿੱਧਵਾਂ ਜੀ ਸੋ ਬਹੁਤ ਬਹੁਤ ਧੰਨਵਾਦ ਮੇਰੀ ਮੈਚ ਚੱਲਦਾ ਰੱਖਿਆ ਕਰੋ ਬੜੇ ਤਕੜੇ ਮੇਰੀ ਵੀਰੋ ਸਟਾਰ ਪਹੁੰਚੇ ਨੇ ਮਨਜਿੰਦਰ ਸਿੰਘ ਜੀ ਪਾਲੀ ਸੁਖਵਿੰਦਰ ਸਿੰਘ ਜੀ ਨੇਕੀ ਮੇਜਰ ਸਿੰਘ ਜੀ ਯੂਕੇ ਸਾਰੀਆਂ ਸੰਗਤਾਂ ਬਚਿੱਤਰ ਪਾਜੀ ਧੰਨਵਾਦ ਕਰਦੇ ਹੋਏ ਸੋ ਸਾਰੀਆਂ ਸੰਗਤਾਂ ਨੂੰ ਅਸੀਂ ਜੀ ਆਇਆਂ ਆਖਦੇ ਹਾਂ ਸੋ ਬੜਾ ਤਕੜਾ ਮੁਕਾਬਲਾ ਸ਼ੁਰੂ ਹੋਣ ਜਾ ਰਿਹਾ ਹੈ ਦੋਨਾਂ ਟੀਮਾਂ ਦਾ ਲਓ ਪਹਿਲੀ ਕਬੱਡੀ ਮੇਰੀ ਵੀਰੋ ਜੱਗੂ ਸਿੱਧੂ ਵਾਲੀ ਆ ਤਾੜੀਆਂ ਮਾਰਦਾ ਮੇਰੀ ਵੀਰੋ ਪਤਲਾ ਸਰੀਰ ਹੈ ਗੱਭਰੂ ਦਾ ਲਓ ਪੱਪਾ ਦਾ ਬੜਾ ਛੋੜਾ ਤੁਸੀਂ ਕਬੱਡੀ ਦੇਖਿਓ ਮੇਰੀ ਵੀਰੋ ਲਓ ਉਧਰੇ ਪਾਸੇ 4 ਜਾਫੀ ਹੈ ਪਹਿਲੀ ਗਣੀ ਤੇ ਮੇਰੀ ਵੀਰੋ ਇਧਰੇ ਪਾਸੇ ਨੌਜਵਾਨ ਗੱਭਰੂ ਸੁੱਖਾ ਹੈ ਇੱਕ ਸੁੱਖਾ ਪੜਾਉਣ ਵਾਲਾ ਵੀ ਪਹੁੰਚਣ ਵਾਲਾ ਹੈ ਲਓ ਇਧਰੇ ਪਾਸੇ ਜੱਗੂ ਸਿੱਧੂ ਵਾਲੀ ਆ ਪੱਪਾ ਦਾ ਬੜਾ ਛੋੜਾ ਹੈ ਔਰ ਜਿੱਥੇ ਪੜਾਉਣ ਦੋਨਾਂ ਦੇ ਕੱਪ ਦੇ ਵਿੱਚ ਬੜੇ ਤਕੜੇ ਮੇਰੀ ਵੀਰੋ ਰੇਡਾਂ ਪਾਈਆਂ ਲਓ ਇਧਰੇ ਪਾਸੇ ਪਹਿਲੀ ਰੇਡ ਤੇ ਹੁਣ ਕਿਹਦਾ ਜੱਫਾ ਲੱਗੇਗਾ ਆਹ ਦੇਖਦੇ ਆ ਜੱਗੂ ਪੱਪਾ ਦਾ ਬੜਾ ਛੋੜਾ ਇੱਕ ਅੱਗ ਦਾ ਵਾਧਾ ਆਪਣੀ ਟੀਮ ਦੇ ਖਾਤੇ ਵਿੱਚ ਕਰਦਾ ਹੋਇਆ ਸੋ ਮੈਂ ਬੇਨਤੀ ਕਰਾਂਗਾ ਸੇਵਾ ਵਿਖੇ ਸ਼੍ਰੀ ਰਵੀ ਮਹਿੰਦਰ ਜੀ ਕੌਂਸਲਰ ਸਾਹਿਬ ਵਾਟਰ ਨੰਬਰ 38 ਜਲੰਧਰ ਵਿਸ਼ਾ ਗੁਰਦੁਆਰਾ ਸਾਹਿਬ ਤੋਂ ਬੇਟੇ ਇਲਾਜ ਵਾਸਤੇ ਮੇਰੀ ਵੀਰੋ ਮਾਲੀ ਮਦਦ ਚਾਹੀਦੀ ਹੈ ਸਾਡੀ ਮਾਤਾ ਜੀ ਨੂੰ ਆਪਾਂ ਵੱਧ ਚੜ ਕੇ ਇਹਨਾਂ ਦੀ ਮਦਦ ਕਰਨੀ ਹੈ ਸੋ ਆਪ ਜੀ ਨੂੰ ਬੇਨਤੀ ਨਿਮਰਤਾ ਸਾਥ ਕੀਤੀ ਜਾਂਦੀ ਹੈ ਕਿ ਮੈਂ ਜਸਵੀਰ ਕੌਰ ਵਿਧਵਾ ਪਤਨੀ ਸ਼੍ਰੀ ਕੇਵਲ ਸਿੰਘ ਜੀ ਸੋ ਹਰਦੇਵ ਨਗਰ ਜਲੰਧਰ ਵਸਨੀਕ ਹਾਂ ਤੇ ਮੈਂ ਆਪਣੇ ਬੇਟੇ ਦੇ ਇਲਾਜ ਵਾਸਤੇ ਗੁਰਦੁਆਰਾ ਸਾਹਿਬ ਪਾਸੋਂ ਮਾਲੀ ਮਦਦ ਲੈਣੀ ਚਾਹੁੰਦੀ ਹਾਂ ਤੇ ਮੈਨੂੰ ਆਪਣੇ ਬੇਟੇ ਦੇ ਇਲਾਜ ਵਾਸਤੇ ਮਾਲੀ ਮਦਦ ਦੀ ਲੋੜ ਹੈ ਤੁਹਾਡੀ ਇਸ ਹਾਮੀ ਗਵਾਹੀ ਵਾਸਤੇ ਮੇਰੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਏਗਾ ਆਪਾਂ ਇਸ ਭੈਣ ਜੀ ਹੁਣ ਦਾ ਮਾਣ ਕਰਨਾ 5, 10, 50, 100 ਜਿੰਨਾ ਵੀ ਮੇਰੇ ਵੀਰੋ ਤੁਸੀਂ ਮਦਦ ਕਰ ਸਕਦੇ ਹੈ ਸੋ ਇਸ ਭੈਣ ਜੀ ਹੁਣ ਦਾ ਆਪਾਂ ਮਾਣ ਕਰਨਾ ਸਾਰੀਆਂ ਸੰਗਤ ਨੂੰ ਬੇਨਤੀ ਹੈ ਲੋ ਜਿਹੜਾ ਲਾ ਲੋ ਜੀ ਬਹੁਤ ਬਹੁਤ ਧੰਨਵਾਦ ਲੋ ਇਹਦੇ ਪਾਸੇ ਜੱਸੀ ਜੂਕੇ ਉਹਨਾਂ ਦੇ ਡੈਡੀ ਜੀ ਗੁਰਦੇਵ ਸਿੰਘ ਜੀ ਕੋਗੀ ਗੱਡੀ ਇਧਰੇ ਪਾਸੇ ਮੇਰੀ 14 ਨੰਬਰ ਲੱਗੀ ਹੋਈ ਹੈ ਨਾਲ ਬੂੰਦਾ ਵੀ ਚਾਲੂ ਕਰ ਦਿੱਤੀਆਂ ਕਿ ਨਹੀਂ ਆ ਬੂੰਦਾ ਨਹੀਂ ਚਲਾਉਣੀ ਹੈ
बहुत बहुत धन्यवाद है गुरदीप सिंह जी कोगी जसी दे डैडी जी कुलविंदर सिंह पूल होनी मखन होनी जोगे दे डैडी जी विशेष तौर से पहुंचे ने सो आपा धन्यवाद आखांगे लो इधरे पासे फिर मेरी आ जग्गू सैदो वाली आ वाह सोणी है लो इधरे पासे डक लैण दी करदा है कोशिश पर हैप्पी पंडित जी जोश विच मारदे ने बिसल पर पैंट जिहड़े जाफी दे खाते विच जुड़दा है चल भी गुरविंदर सिंह आपा आ गई कबड्डी लो चार जाफी तैयार बार तैयार ने अगलियां टीमां राजा जी मैनूं लिस्ट दे दिओ आपा मैदान जेड़े उन्हें खाली नहीं रखने भाजी लखन के बड़े कितने है टीम लखन के बड़े टीम कट्टन लग गया सी ओपा ना लखन के बड़े कोकलपुर ते लल्लियां ग्राउंड दे पहुंचे कोकलपुर लल्लियां संधू चट्ठा परमजीत पर ओपन सुरूप वाल सुनण वाल नत्थू जल पाणो लंगा नत्थू जल पाणो लंगे दी टीम है कित्थे है ए ग्राउंड च पहुंचण है पांडवा पंडाल दोनों ओपन बाजवा कला लखन के बड़े बाजवा बाजवा कला नो जित आ कली वाला वीर हत्या दे कली पा दवे एक बारी दोवां ग्राउंडां विच कली वाला वीर जिथे भी होवे दोवां ग्राउंडां विच कली पा दवे साडे बहुत ही सत्कारयोग गुरमीत सिंह जी कनेडा वाले सिगड़ी तो पहुंचे ने नाल रिश्तेदार विच गुड़ियां यारियां ने बहुत बहुत धन्यवाद आ विशाल मेरा वीर इधरे पासे 50 डंड ला के दिखावेगा सो आपा धन्यवाद आखांगे इस छोटे जे बच्चियां दा जवानो बच के नशियां तो लव कबड्डी दे नाल लाओ ए खेड प्यारां दी इहनूं धड़िआं विच नाम डाओ कबड्डी शान पंजाबियां दी इहदा उच्चा नाच चमकाओ लो इधरे पासे जग्गू मैदान दे विच जलालपुर दी टीम कित्थे आ जलालपुर बापू कहिंदा पोतू तां हो गया निकम्मा किहने तैनूं पाया इस पुठे जे कम्मा कखा विच रुलदे सी अज हो गया करोड़ां वाह मेरी मालका हथ तेरे अगे जोड़ां वाह मेरी मालका हथ तेरे अगे जोड़ां संत बाबा भाई पंजाब सिंह स्पोर्ट्स क्लब सिद्धवन दोना दी सारी कमेटी दा आपां धन्नवाद आखांगे जिथे सारे अहुदेदार पहुंचे ने उथे समुची पंचायत दा आपां धन्नवाद आखांगे सारे नगर वालों नगर निवासियों वालों और उन्हां दे नाल सगविंदर सिंह जी रेकी तलवीर सिंह जी प्रधान संदीप बाबा जी हरप्रीत लंबड़ उन्होंने नाल हरप्रीत कबड्डी खिडारी रवि कबड्डी खिलाड़ी का आप धन्यवाद आखांगे गगन कालिया जी वालीबाल ग्राउंड का इंचार्ज साबी कबड्डी खिलाड़ी सतविंदर सिंह मैंबर और कमल मेरा वीर चरणजीत सिंह जी सारे साडे वीरां दा धन्नवाद आखांगे लो साबू आखदे इस गबरू नूं वाह सुणिया सैदोवाल दा रोजर गबरू एक अंक दा वादा करदा होया अपनी टीम दे खाते विच बिंदर भाजी हुणां दा भी आपां धन्नवाद आखांगे दिब्बे पड़ाल दा मक्खन अली जी हुणां दा गूढ़ा प्रेम है आपां धन्नवाद आखांगे लखण के बड़े टीम किते हैगी आ लखण के बड़े बाजवा कला बहुत देर तो ग्राउंड च बैठी उन्होंने जेतू करार देन लगे हैं बाजवा कला बनवालीपुर बाड़ा सैदपुर भजना सुरकपुर आलोवाल टोगावाल ढलवा बाबा फराला लो अगली कबड्डी फतेह सिंह दी जोरावर फतेह सिंह कचहरी विच रचा भी ना डोले मुखो गज के वाहेगुरु बोले सिंह फतेह गुरु जी दी नहीं भुलदे दासी बाणी है सिर दईए धर्म ना छड़िए साडी रीत पुरानी है सिर दईए धर्म ना छड़िए साडी रीत पुरानी है रीता पुरानी ने उधरे पासे हैप्पी जफा नहीं ला सकिया पर पेंट जिहड़ा सैदोवाल दी टीम दे खाते भी जुड़दा है जानवी लॉज ने गुरु पा अगली कबड्डी पापा दा बड़ा छोड़ है आ काला सिंह दी टीम मैदान विच पहुंच रही है दारेवाल नूं बेनती करदे भी जल्दी मैदान विच पहुंचो दारेवाल ते काला संगी है लो जग्गू दी चौथी कबड्डी मेरी वीर पै चुकी है लो इधरे पासे जग्गू वास्ते ताड़ियां मार दो कोई जफा नहीं लगा मेरे वीरो महान खिलाड़ी है पापा दा बड़ा छोला धारीवाल वाले बाने वांगू मनी संधू चट्ठे वालों गुरताज सिंह ताजे वांगू मेरे वीरो लो बिल्ली बुलर दे पैड़ हैगे ने 5 ते सैदोवाल दे पैड़ हैगे ने 10 ताड़ियां मार दो दर्शक वीरो एक बारी सैदोवाल दे पैड़ 10 ते 5 दुनी 10 5 पैड़ मेरे वीरो बिल्ली बुलर दे ने आपा धन्नवाद आखांगे दारेवाल दी टीम नूं बेनती करदे जल्दी मैदान विच पहुंचे काला सिंह दी टीम
हाँ आपा बीबी जी का मेरे वीरो मान सम्मान करना है पांच दस पचास सौ जिन्हें भी ताड़ी खुशी है मेरे वीरो सौ जरूर पुनदान करो सौ उधरे पासे मैं बेनती करेंगा जनाब मक्खन अली जी बोलां दे बजारे बुलंद आवाज सौ वो भी हाजी लवाउणगे सो आपां विशेष तौर ते धन्नवाद आखांगे मक्खण अली जी दा ओ भाजी लखण के बड्डे दी टीम ही कटती है हुण ना साडे कोल आवे पांचवां कला नूं जेतू लखण के बड्डे दी टीम ना हुण आवे ओपन दी साडे कोल जेतू रही है पांचवां कला जेतू आ बजमा कला दी टीम मेरी वीरों जेतू रही है संधू चट्ठा दी ओपन दी टीम हैगी आ संधू चट्ठा ओपन परमजीतपुर नाल मैच है उहनां दा ਲੋ ਬ੍ਰਿੰਦਰ ਜੀ ਇਧਰਲੇ ਪਾਸੇ ਚੁਕਾਵਾ ਦਾ ਕੋਈ ਪਲੇਅਰ ਹੈਗਾ ਤੁਸੀਂ ਦੇਖ ਕੇ ਮਿਲੇ ਸਾਨੂੰ ਓਪਨ ਸੰਧੂ ਚੱਠਾ ਲੋ ਇਧਰ ਪਾਸੇ ਹਾਂਜੀ ਜਨਾਬ ਮੱਖਣ ਅਲੀ ਜੀ ਬਹੁਤ ਬਹੁਤ ਧੰਨਵਾਦ ਉਧਰਲੇ ਪਾਸੇ ਆਪਣਾ ਸਾਰਾ ਪਰਿਵਾਰ ਵੀ ਬੈਠਾ ਮੈਂ ਕਿਹਾ ਸਾਡਾ ਆਪਣਾ ਪਰਿਵਾਰ ਹੈ ਸੋ ਆਪਾਂ ਸਾਰੇ ਪਰਿਵਾਰ ਦਾ ਧੰਨਵਾਦ ਆਖਾਂਗੇ ਆ ਬ੍ਰਿੰਦਰ ਜੀ ਕਰ ਦਿਓ ਤੁਸੀਂ ਆਪਣਾ ਕੰਮ ਚਾਲੂ ਸੋ ਇਸ ਕਰਕੇ ਗੇਮ ਜਿਹੜੀ ਹੈ ਇਸੇ ਕਰਕੇ ਅਸੀਂ ਰੁਕੀ ਹੋਈ ਹੈ ਕਿਉਂਕਿ ਕਬੱਡੀ ਦੇ ਮੁਕਾਬਲੇ ਹੋਣੇ ਆ ਮੇਰੇ ਵੀਰੋ ਲੋ ਇਧਰਲੇ ਪਾਸੇ ਬਰਵਿੰਦਰ ਸਿੰਘ ਚੁਗਾਵਾਂ ਤੋਂ दंद गए तो स्वाद गया अखा गई तो जहान गया कन गए तो राग गया ते मां गई तो प्यार गया मेरे वीरो लखण के बड़े टीम कटती लो बलविंदर जी आज बारे पास लो पता नहीं केड़ी दातन करता भी दंद किन्ने कैम ने गभरू दे बलविंदर मेरे वीर चुगावा तो पहुंचा आप धन्यवाद आखा गया हाँ जी रवि जी सारी टीम जैम पहुंच जाए संत बाबा भाई पंजाब सिंह स्पोर्ट्स क्लब सिद्धवा दोना सारी कमेटी का आप धन्यवाद आखांगे सुरगवासी हरजिंदर सिंह जी लाली और सुरगवासी अमरीक सिंह जी मेरे वीर लड्डू जिन्हां दी निघी याद विच ये टूरनामेंट कराया जांदा आप धन्यवाद आखांगे शरदा के फुल भी भेट करांगे इन्हां योधियां नूं सो लो दोनों टीमों का बड़ा शानदार मुकाबला इधरले पासे शाम सिंह जी चिट्टी कदे आनंदपुर साहब की पवित्र धरती कदे कनेडा कदे शारजा कप विच रौनकां जसपाल सिंह जी इधरले पासे बनवालीपुर वाले विशेष तौर पर आप धन्यवाद आखांगे लो अगली जिहड़ी हाजरी साडे साध लोक मक्खण अली जी और रंग बनणगे फिर आप साहब ही इन्हों दवांगे बहुत बहुत धन्यवाद आखांगे हेलो किसे कोल नहीं कोठा सौण जोगा कोई डंगरां दी लैंटर पाई फिरदा किसे कोल नहीं कोठा सौण जोगा कोई डंगरां दी लैंटर पाई फिरदा कोई साइकिल भी लवे व्याज उत्ते कोई कारां च कुत्ते बिठाई फिरदा कोई मच्छरां नूं मारदा सौ जांदा कोई चूचियां नूं जनरेटर लाई फिरदा कोई कूड़े दे ढेर चों रोटी लभदा कोई बच्चियां नूं बर्गर पीजे खवाई फिरदा कोई रंग बिरंगियां पोशाकां पाउंदा कोई नंगा रह के जिंदगी चलाई फिरदा किसे नूं पता नहीं दौलतां किन्नियां ने कोई दिहाड़ी करके डंग टपाई फिरदा राणा माधो झंडिया लभदा उस मालिक नूं जिहड़ा सारी खेड रचाई फिरदा जिहड़ा सारी खेड रचाई फिरदा संत बाबा पंजाब सिंह जी दी याद विच बनी हुई खेड क्लब दुनिया के महान कबड्डी के खिलाड़ियों का पिंड है सिद्धवा दोना और दुनिया के महान प्रमोटरों का पिंड है जिला कपूरथले का माण साडी खेड कबड्डी का माण है दूसरे साल दे विच बहुत ही साडे सत्कारयोग हरजिंदर सिंह जी लाली और महान कबड्डी खिडारी जरनैल सिंह जी सिद्धू का पुत्र जरनैला वर्गा कबड्डी का खिडारी अमरीक सिंह लड्डू जी की याद विच बनी हुई ये सारी खेड क्लब जो है उन्हां शख्सियतां नूं समर्पित अज दा एक कबड्डी का कप इस मैदान के अंदर बहुत वड्डे वड्डे मान सम्मान जो है दिते जाणगे बाबा जी एक लिस्ट साडे तक पुजदी कर दिओ मैचां दी आपां नाल दी नाल टीमां नूं सद्दा देवांगे टीमां मैदान दे विच समें सिर पुजणगियां मैं सारे कबड्डी दे प्रेमियां दा जो इलाके भर दे पिंडां तों विशेष तौर ते इस कबड्डी कप दी रौनक नूं वधाउण दे वास्ते पुजे ने सब नूं बहुत बहुत जी आइआं नूं जिन्हां दे सहयोग दे नाल इह खेड मेला बहुत ही साडे सत्कारयोग दलवीर सिंह जी क्लच सिद्धवा दोना है नौजवान जिन्हां नूं प्रधान होने की वड्डी जिम्मेवारी ते नाल साडे संदीप बाबा जी हरप्रीत लंबड़ इस कबड्डी कप दे सरप्रस्त मन्ने गए बहुत ही सत्कारयोग
ਪਾਲੀ ਮਨਜਿੰਦਰ ਸਿੰਘ ਜੀ ਸੀਨੀਅਰ ਅਕਾਲੀ ਨੇਤਾ ਨੇ ਔਰ ਸੁਖਵਿੰਦਰ ਸਿੰਘ ਜੀ ਨੇਕੀ ਸਿੱਧਵਾਂ ਦੋਨਾ ਚੇਅਰਮੈਨ ਉੱਥੇ ਐਨਆਰਆਈ ਕਮੇਟੀ ਦਾ ਮਾਨ ਕਬੱਡੀ ਖਿਡਾਰੀ ਸਰਗਵਾਸੀ ਦੀਦਾਰ ਸਿੰਘ ਦਾ ਬੇਟਾ ਮਾਂ ਪ੍ਰਕਾਸ਼ ਕੌਰ ਦਾ ਪੁੱਤਰ ਬਲਵੀਰ ਸਿੰਘ ਬੀਰਾ ਸਿੱਧਵਾਂ ਦੋਨਾ ਦਾ ਤੇ ਜੱਸਾ ਸਿੱਧਵਾਂ ਦੋਨਾ ਸੰਤੋਸ਼ ਸਿੰਘ ਜੀ ਲੰਬੜਦਾਰ ਦਾ ਬੇਟਾ ਹੈ ਜੱਸਾ ਸਿੱਧੂ ਸਕੱਤਰ ਹੈ ਬੀਰਾ ਪ੍ਰਧਾਨ ਪਰਮਜੀਤ ਸਿੰਘ ਜੀ ਕੈਨੇਡਾ ਦੇ ਟੋਰਾਂਟੋ ਤੋਂ ਆਏ ਨੇ ਬ੍ਰੈਂਪਟਨ ਦੇ ਵਿੱਚ ਰਹਿੰਦੇ ਜੋ ਕੈਸ਼ੀਅਰ ਨੇ ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਲੱਕੀ ਸੋਲ ਜੀ ਯੂਐਸਏ ਤੋਂ ਜੱਸੀ ਜੀ ਯੂਕੇ ਤੋਂ ਜੋਗਾ ਜੀ ਯੂਐਸਏ ਤੋਂ ਜੋਗਾ ਸਿੰਘ ਜੀ ਸਿੱਧੂ ਕੈਨੇਡਾ ਤੋਂ ਅਵਤਾਰ ਸਿੰਘ ਜੀ ਯੂਕੇ ਬਿੱਟੂ ਯੂਕੇ ਤੇ ਰਵਿੰਦਰ ਸਿੰਘ ਜੀ ਸਿੱਧੂ ਕੈਨੇਡਾ ਇਹ ਸਾਰੀ ਐਨਆਰਆਈ ਕਮੇਟੀ ਹੈ ਜਿਨ੍ਹਾਂ ਨੇ ਵਿਦੇਸ਼ਾਂ ਦੇ ਵਿੱਚੋਂ ਬਹੁਤ ਸਾਰਾ ਪੈਸਾ ਬਹੁਤ ਸਾਰਾ ਮਾਨ ਸਨਮਾਨ ਇਸ ਕਬੱਡੀ ਕੱਪ ਨੂੰ ਬਖਸ਼ਿਆ ਹੈ ਉਹਨਾਂ ਸਾਰੇ ਐਨਆਰਆਈ ਦਾ ਸਾਰੇ ਪੁਰਾਣੇ ਕਬੱਡੀ ਦੇ ਖਿਡਾਰੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੀ ਬਦੌਲਤ ਇਹ ਖੇਡ ਮੇਲਾ ਪਰ ਜੋ ਬੰਦੇ ਉੱਪਰ ਆਏ ਅੱਜ ਬਹੁਤ ਸਾਰੇ ਚੋਟੀ ਦੇ ਖਿਡਾਰੀ ਆਪੋ ਆਪਣੀ ਖੇਡ ਦਾ ਪ੍ਰਦਰਸ਼ਨ ਕਰਨਗੇ ਕਿਉਂਕਿ ਜਿਹੜੇ ਬੈਸਟ ਆਉਣਗੇ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਔਰ ਇੱਕ ਮੋਟਰਸਾਈਕਲ ਸਾਵਤਾਰ ਸਿੰਘ ਦੇ ਬੇਟੇ ਰਵੀ ਸਿੱਧਵਾਂ ਦੋਨਾਂ ਨੂੰ ਮਾਨ ਸਨਮਾਨ ਜੋ ਹੈ ਜੋਗਾ ਸਿੰਘ ਗੀਤਕਾਰ ਉਹਨਾਂ ਦੇ ਵੀਰ ਸੁਵੇਕ ਸਿੰਘ ਸੌਂਕਾਰ ਸਿੰਘ ਦੇ ਪੁੱਤਰਾਂ ਵੱਲੋਂ ਯੂਐਸਏ ਤੋਂ ਜੋ ਹੈ ਉਹ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਰਵੀ ਸਿੱਧਵਾਂ ਦਾ ਕੀਤਾ ਜਾਵੇਗਾ ਤਾਲੀ ਵਾਲੇ ਬੇੜ ਤੇ ਮਹਿਮਦ ਵਾਲ ਕਾਲਾ ਸੰਘਿਆ ਏ ਤੇ ਲੱਖਣ ਕਲਾਂ ਬੀ ਬਨਵਾਲੀਪੁਰ ਤੇ ਬਾੜਾ ਸਿੱਧਪੁਰ ਭੱਜਲਾਂ ਤੇ ਸੁਰਖਪੁਰ ਆਲੋਵਾਲ ਤੇ ਤੋਗਾਵਾਲ ਢਿੱਲਵਾਂ ਤੇ ਰਾਣਾ ਕਲੱਬ ਫਰਾਲਾ ਭਲੋਈਰਾ ਵਰਸਿਸ ਸੁਰ ਸਿੰਘ ਵਾਲਾ ਇਸ ਮੈਚ ਤੋਂ ਬਾਅਦ ਧਾਲੀਵਾਲ ਬੇੜ ਤੇ ਮਹਿਮਦ ਵਾਲੀਆਂ ਟੀਮਾਂ ਬਹੁਤ ਜਲਦ ਗਰਾਊਂਡ ਦੇ ਵਿੱਚ ਆ ਜਾਣ ਧਾਲੀਵਾਲ ਬੇੜ ਤੇ ਮਹਿਮਦ ਵਾਲੀਆਂ ਟੀਮਾਂ ਗਰਾਊਂਡ ਦੇ ਵਿੱਚ ਪੁੱਜਣ ਮਿਹਰਬਾਨੀ ਕਰਕੇ ਬਹੁਤ ਹੀ ਸਤਿਕਾਰਯੋਗ ਬਲਵੀਰ ਸਿੰਘ ਵੀਰਾ ਕਬੱਡੀ ਖਿਡਾਰੀ ਪ੍ਰਧਾਨ ਐਨਆਰਆਈ ਕਮੇਟੀ ਤੇ ਨਾਲ ਪਰਮਜੀਤ ਸਿੰਘ ਜੀ ਸਾਡੇ ਕੈਸ਼ੀਅਰ ਕੈਨੇਡਾ ਤੋਂ ਬਹੁਤ ਵੱਡਾ ਮਾਨ ਸਨਮਾਨ ਭੇਜ ਦਿਓ ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅੱਜ ਦੁਨੀਆ ਦੇ ਮਹਾਨ ਪ੍ਰਮੋਟਰ ਜੋ ਹੈ ਇਸ ਕਬੱਡੀ ਕੱਪ ਦੇ ਵਿੱਚ ਪੁੱਜ ਰਹੇ ਨੇ ਥੋੜੇ ਸਮੇਂ ਤੱਕ ਜਸ ਸੋਲ ਜੀ ਵੀ ਪੁੱਜਣਗੇ ਜੋ ਸਪੋਰਟਸ ਫੈਡਰੇਸ਼ਨ ਆਫ ਓਨਟੇਰੀਓ ਦੇ ਪ੍ਰਧਾਨ ਨੇ ਔਰ ਉਧਰ ਆਸਟ੍ਰੇਲੀਆ ਦੇ ਮੈਲਬੌਰਨ ਤੋਂ ਹਰਭਜਨ ਸਿੰਘ ਜੀ ਭਜੀ ਖਹਿਰਾ ਮਾਝਾ ਵਾਲੇ ਪੈਸੀਫਿਕ ਇੰਸਟੀਚਿਊਟ ਦਾ ਬਹੁਤ ਵੱਡਾ ਨਾਮ ਹੈ ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਵਿਦਿਆ ਦਾ ਬਹੁਤ ਵੱਡਾ ਅਦਾਰਾ ਚਲਾਉਂਦੇ ਨੇ ਪੰਜਾਬੀਆਂ ਦਾ ਮਾਣ ਨੇ ਖਹਿਰਾ ਮਾਝਾ ਦੇ ਸਹਿਰਭਜਨ ਸਿੰਘ ਜੀ ਉਹ ਵਿਸ਼ੇ ਤੌਰ ਤੇ ਆਸਟ੍ਰੇਲੀਆ ਤੋਂ ਆਏ ਨੇ ਸੋ ਸਾਰੇ ਐਨਆਰਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਸਭ ਦਾ ਸਹਿਯੋਗ ਹੈ ਇਸ ਕਬੱਡੀ ਕੱਪ ਦੇ ਵਾਸਤੇ ਸਾਡੀ ਖੇਡ ਕਬੱਡੀ ਨੂੰ ਮਾਣ ਬਖਸ਼ਦੇ ਵਾਸਤੇ ਧਾਲੀਵਾਲ ਬੇੜ ਤੇ ਮਹਿਮਦਵਾਲ ਦੀਆਂ ਟੀਮਾਂ ਆ ਜਾਣ ਜਲਦੀ ਗਰਾਊਂਡ ਦੇ ਵਿੱਚ ਧਾਲੀਵਾਲ ਬੇੜ ਤੇ ਮਹਿਮਦਵਾਲ ਇਸ ਮੈਚ ਤੋਂ ਬਾਅਦ ਮੈਚ ਜੋ ਹੈ ਖੇਡਿਆ ਜਾਵੇਗਾ ਧਾਲੀਵਾਲ ਬੇੜ ਮਹਿਮਦਵਾਲ ਦੀਆਂ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪੁੱਜਣ ਪਰਮਜੀਤਪੁਰ ਤੇ ਸੰਧੂ ਚੱਠਾ ਪਰਮਜੀਤਪੁਰ ਦੀ ਟੀਮ ਪੁੱਜ ਗਈ ਸੰਧੂ ਚੱਠੇ ਦੀ ਟੀਮ ਆਵੇ ਜਲਦੀ ਗਰਾਊਂਡ ਦੇ ਵਿੱਚ ਸੰਧੂ ਚੱਠਾ ਨਾਲ ਹੀ ਉਸ ਤੋਂ ਬਾਅਦ ਧਾਲੀਵਾਲ ਬੇੜ ਦੇ ਮਹਿਮਦਵਾਲ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਪੁੱਜਣ ਤਾਂ ਕਿ ਅਗਲੇ ਮੁਕਾਬਲੇ ਆਪਾਂ ਸ਼ੁਰੂ ਕਰ ਸਕੀਏ ਇਸ ਮੈਦਾਨ ਦੇ ਅੰਦਰ ਬਹੁਤ ਵਧੀਆ ਮੈਚ ਜੋ ਹੈ ਸ਼ਾਮ ਤੱਕ ਖੇਡੇ ਜਾਣਗੇ ਪੁਰਾਣੇ ਬਹੁਤ ਸਾਰੇ ਮਹਾਰਥੀ ਖੇਡ ਕਬੱਡੀ ਦੇ ਸਿੱਧਵਾਂ ਦੋਨਾਂ ਨੇ ਪੈਦਾ ਕੀਤੇ ਸੋਹਣ ਲਾਲ ਸੂਦ ਸਰਵਨ ਸਿੰਘ ਸ਼ੱਬਾ ਹਰਭਜਨ ਸਿੰਘ ਲੁੱਗੀ ਬਹਾਦਰ ਸਿੰਘ ਯੂਕੇ ਸੁਰਿੰਦਰ ਸਿੰਘ ਸ਼ਿੰਦਾ ਨਿਹਾਲਾ ਸਿੰਘ ਗੌੜ ਜੋਗਿੰਦਰ ਸਿੰਘ ਪੱਪੀ ਯੂਕੇ ਤੇ ਮਹਿੰਦਰ ਇਟਲੀ ਬਹੁਤ ਸਾਰੇ ਖਿਡਾਰੀਆਂ ਦਾ ਆਪਾਂ ਨਾਲ ਦੀ ਨਾਲ ਜ਼ਿਕਰ ਕਰਾਂਗੇ ਸੋ ਜਲਦੀ ਤੋਂ ਜਲਦੀ ਟੀਮਾਂ ਵੀ ਮੈਦਾਨ ਦੇ ਵਿੱਚ ਆ ਜਾਣ ਤਾਂ ਕਿ ਆਪਾਂ ਇਹ ਗਰਾਊਂਡ ਜੋ ਖਾਲੀ ਨਾ ਰਵੇ ਗਰਾਊਂਡ ਨੰਬਰ ਏ ਦੇ ਵਿੱਚ ਬਹੁਤ ਵਧੀਆ ਮੁਕਾਬਲੇ ਜੋ ਧਾਲੀਵਾਲ ਬੇੜ ਤੇ ਮਹਿਮਦਵਾਲ ਦੀਆਂ ਟੀਮਾਂ ਜਲਦੀ ਗਰਾਊਂਡ ਦੇ ਪੁੱਜਣ ਮਿਹਰਬਾਨੀ ਕਰਕੇ ਅਗਲਾ ਮੁਕਾਬਲਾ ਖੇਡਣ ਦੇ ਵਾਸਤੇ ਮਹਿੰਦਰ ਸਿੰਘ ਇਟਲੀ ਸੁਖਵਿੰਦਰ ਨੇਕੀ ਕੁਲਦੀਪ ਬੂਟਾ ਕੈਨੇਡਾ ਗੁਰਮੇਲ ਸਿੰਘ ਪੰਚ ਅਮਰੀਕ ਸਿੰਘ ਮੀਕਾ ਚੌਧਰੀ ਗੁਰਦੇਵ ਸਿੰਘ ਦੇਬੀ ਯੂਐਸਏ ਗੁਰਨਾਮ ਸਿੰਘ ਸਵਰਗਵਾਸੀ ਨਾਲ ਦੇਵ ਘੁਮਿਆਰਾਂ ਦਾ ਸੁਰਜੀਤ ਸਿੰਘ ਜੀ ਸੀਤਾ ਯੂਐਸਏ ਡਿੰਪਲ ਇਟਲੀ ਕਿੰਦੀ ਚੁਸਮੇ ਵਾਲਾ ਤੇ ਬੁੱਗਾ ਪੰਡਤਾਂ ਦਾ ਨਾਲ ਪਾਲਾ ਗਿੰਦਰ ਬਾਬਿਆਂ ਦਾ ਸੁਖਦੇਵ ਸਿੰਘ ਦੇਵ ਬਿੱਟੂ ਯੂਕੇ ਨਗਿੰਦਰ ਸਿੰਘ ਜਰਮਨ ਸੁਖਵਿੰਦਰ ਸੋਖਾ ਕਾਲਾ ਘੁਮਿਆਰਾਂ ਦਾ ਬਿੰਦਾ ਅਮਰਜੀਤ ਸਿੰਘ ਜੀਤੂ ਪਵਿੱਤਰ ਸਿੰਘ ਪਚਿੱਤੀ ਪੂੰਡੀ ਤੇ ਦੁੱਲਾ ਇਟਲੀ ਤੇ ਸੋਨੀ ਤੇ ਬੋਲਾ ਨਾਲ ਜਿੰਦੂ ਤੇ ਸਵਰਗਵਾਸੀ ਅਮਰੀਕ ਸਿੰਘ ਲੱਡੂ ਬਲਵੀਰ ਸਿੰਘ ਬੀਰਾ ਕੈਨੇਡਾ ਜਸਜੀਤ ਸਿੰਘ ਜੱਸਾ ਕੈਨੇਡਾ ਬਾਗੀ ਹੈਪੀ ਪੰਡਤ ਸਵਰਗਵਾਸੀ ਪ੍ਰਦੀਪ ਸਿੰਘ ਪੱਕੜ ਦਲਵੀਰ ਸਿੰਘ ਕਲੱਚ ਮੋਨੀ ਮੰਨਣ ਹੈਪੀ ਸਪੇਨ ਸਵਰਗਵਾਸੀ ਜੀਤਾ ਚੌਧਰੀ ਨਰਵੈਲ ਸਿੰਘ ਨਹਿਲਾ ਤੇ ਗੋਡੂ ਸਿੱਧਵਾ ਦੋਨਾਂ ਬਾਣ ਖਿਡਾਰੀ ਰਹੇ ਤੇ ਮਹਾਨ ਗੀਤਕਾਰ ਵੀ ਨੇ ਬੜੇ ਮਾਣ ਵਾਲੀ ਗੱਲ ਹੈ ਸੋ ਬਹੁਤ ਵਧੀਆ ਮੁਕਾਬਲੇ
इस मैदान के अंदर शाम तक जो है कले कले का बायोडाटा साझा करने की कोशिश की जाएगी। उधर पाली मनजिंदर सिंह जी बहुत ही सत्कारयोग शख्सियत, जिन्होंने सत्कारयोग पिता अमरीक सिंह जी हेर साहब जो परसनल असिस्टेंट रहे ने मुख्यमंत्री पंजाब साहब प्रकाश सिंह बादल जी दे, इस पिंड का माण यह परिवार बहुत बड़ा सहयोग इस कबड्डी कप के लिए। हेलो आ संधू जट्टे वालों नूं लाश वेखदी आ वी ग्राउंड च आ जाओ। अरमीदी घवाले का ए ग्राउंड च मैच होना, अरमीदी वाले ए ग्राउंड च आ जाण। प्रेम सिंह जी सिद्धू डस्का पिंड वाले दयालपुरिया भोला है, कबड्डी के कमेंटेटर के उपर एक किताब लिखी जिसे 100 रुपये कीमत है, बोलों के वणजारे जो कबड्डी के बुलारे ने दुनिया भर के जो आपो अपने बोलों की सांझ पाते हैं, 100 रुपया कीमत है किताब की। हाँ जी मेरे वीरो धालीवाल बेट से महमदवाल लखन के पट्टे से बजवा कला काला सिंह ए लखन कला बी बनवालीपुर वरसी बाड़ा सिंह वाला। उस तो बाद मेरे वीरो आलोवाल ते थोगा वाल टलमा राणा बाबा फराला टलमा दे नाल मुकाबला होएगा। पलोजला ते सुर सिंह वाला सिदमा दोना आ छापिया वाली ये टीम तैयार रहन मेरे वीरो, और किसी भी टीम ने हुण इंतजार नहीं करना है, सारिया टीम जल्दी मैदान विच पहुंचण दी कृपालता करन। हाँ जी मक्खन वाली जी सतनाम जी सिद्धवा दोनों वाले माइक के उपर रल दी नाल दिशा निर्देश जारी करते हुए इधर मुकाबला संधु चट्ठा दे परमजीतपुर, मेरे तो सजे पासे परमजीतपुर की टीम है और खबे पासे संधु चट्ठे की टीम है। सो दोनों टीमों के दरम्यान मुकाबला नाल ही धालीवाल बेड़ ते महमद वाली टीम तैयार होकर ग्राउंड पर पुजन। गोपी संधु चट्ठे वाला मैदान में पैंदी हुई कबड्डी इस खिलाड़ी की, और दूसरे पास परमजीतपुरी है जिथों के राजवीर साहब वर्गे दविंदर काले वर्गे बहुत वधिया कबड्डी के खिलाड़ी सुल्तानपुर लोधी का एरिया। काला सिंघां दा खेड मेला 17, 18 ते 19 फरवरी दीआं तरीकां होणगीआं। बैस्ट आने वाले खिलाड़ियों मोटरसाइकिल दिए जाएंगे। ओपन पिंड पद्धर दो खिलाड़ी 12,000, 75,000 ते 55,000 के इनाम जो है वह दिए जाएंगे। महमदवाल की टीम पुज चुकी है 17, 18 ते 19 तरीक काला सिंघां दा खेड मेला, 20 तरीक जो है वह सैदोवाल का खेड मेला होगा, 25 तरीक गोसलां दे विच इह मोटरसाइकिल वाले मैच ने। फिरत बैगी दुआबे दे विच जिवें मालवे दे विच जो है मोटरसाइकिल दिते जांदे बैस्ट खिडारियों नूं, इस तरह बैस्ट आने वाले खिडारियों नूं काला सिंघां दे विच भी गोसलां दे विच भी सैदोवाल दे विच भी ते 1 मार्च नूं सैफलाबाद पिंड दे विच वड्डा कबड्डी कप होवेगा, उस दे विच भी बैस्ट आने वाले खिडारियों नूं मोटरसाइकिल दिते जाणगे, पिंड पद्धर दे मुकाबले होणगे। लाओ इधर वर्तमान खेड की गल करिए, तगड़ां दी टीम पुज गई सुरखपुर वाले आ जाण जल्दी ग्राउंड दे विच। हाँ काला सिंघां दे विच डिस्कवर मोटरसाइकिल दिए जाएंगे 19 फरवरी नूं जो बहुत वड्डा कबड्डी कप होगा, 75,000 ते 55,000 इनाम होणगे ते डिस्कवर मोटरसाइकिल दिए जाएंगे। सैदोवाल दे विच भी मोटरसाइकिल होणगे 20 तरीक नूं 25 तरीक नूं गोसला पिंड दे विच भी मोटरसाइकिल दिए जाएंगे। आओ इधरले पासे सिद्धवा दोनों दे इस खेड मेले की गल करिए, अज मोटरसाइकलों दे नाल जिथे मान सम्मान उत्थे 1,00,000 ते 75,000 रुपए के वड्डे मान सम्मान जो है वह दिए जाएंगे। बहुत ही मान योग सत्कारयोग साड़ी सारी ऑर्गेनाइजेशन, चाहे मनजिंदर सिंह पाली जी, सुखविंदर नेकी जी और दलवीर सिंह कलच ते नाल साडे संदीप बाबा जी, हरप्रीत लंबड़, जिन्हें भी नौजवान ने जिन्हों सेवावान ने जिन्हों का योगदान है इस टूरनामेंट को सफल बनाने के वास्ते सब का विशेष धन्यवाद। उधर सतनाम जी सिद्धवा दोनों वाले नाल दी नाल दिशा निर्देश जारी कर दो। हाँ जी संदीप बाबा जी मैं बेनती करांगा बी ग्राउंड शुरू कर दियो। दलवीर सिंह जी क्लच, हाँ जी उधरले पासे रैफरी सुबान ला दियो, बी ग्राउंड शुरू करा दी। हाँ जी क्योंकि पहला राउंड है, दूसरे राउंड के सारे जिहड़े मुकाबले ए ग्राउंड में होंगे, सो बी ग्राउंड आप शुरू कराइए। शुक्रवार से शनिवार से ऐतवार 6-7 फरवरी पिंड खैरा माझा जिथे बड़े तकड़े मुकाबले होने हैं,
पहला नाम लाख रुपया और दूसरा नाम 75,000 रुपया होगा। बड़े तगड़े से शानदार मुकाबले होने हैं और जिथे अंतरराष्ट्रीय कबड्डी मुकाबले मेरी चढ़दी कला अकैडमी जलंधर मेरी पीरी देबा कबड्डी क्लब कपूरथला अंबी ठूर क्लब इंटरनेशनल कबड्डी खिलाड़ी मोगा अठ क्लबों के मुकाबले होने हैं 6 ते 7 फरवरी। ये खिलाड़ी भीरों नोट कर लो सारिया टीम बहुत बहुत धन्यवाद। हाँ जी मक्खन अली जी लाओ इधर पासे मैदान दे विच पॉइंट संधु चट्ठा दी टीम दे इसे नंबर जो जुड़दा होया अगले मैचा वालिया टीम ए ते बी दियां लिस्टां सतनाम जी पुछदिया करो आपां ए नंबर ग्राउंड दे विच जिहड़े मुकाबले नूं टीमां नूं सद्दा दईए सुरखपुर दी टीम पुजावे तगड़ा दी टीम ग्राउंड दे विच सुरखपुर दी टीम बहुत जल्द ग्राउंड दे विच पुजावे मेहरबानी करके सुरखपुर दी टीम जो है वो ग्राउंड दे विच पुजे ताकि आपां बहुत जल्द जो अगले मुकाबले की शुरुआत इस मैदान दे उत्ते कर सकीए। लोकी खड़खड़ वेखण बई गबरू खेडण जदों कबड्डी टच हल्का लाउंदे आ संदीप जसा ते लब्बी धूड़ां पट्टी जांदे आ जिन्हां दुद्ध मामा दा पीता लोको फड़ने सौखे ने दुल्ला लखा ते कुलजीता है। सो अज देखदे वी इस मैच दे विचों कौन बेस्ट आउंदा है। पिछले साल सुरखपुरी अदुल्ला ते योदा सुरखपुरी बेस्ट रहे सन मोटरसाइकलों के जेतू बने सन और 2015 की इबारत जो है वो किदे नाम सुनहरी करके लिखी जाएगी। सो समा बलवान है शाम तक इंतजार रहेगा